कारक मत करो। वाहेगुरु जी का खालसा वाहेगुरु जी की फतेह। सतत पावन भगत वत्सल कृपा निदान जुगो जुग अटल चवर शतर तख्त दे मालक प्रगट गुरा की दे प्रतख हर। धन धन श्री गुरु ग्रंथ साहिब महाराज जी की परम पवित्र सत संगत हजूरी दे अंदर नामे पातशाह धर्म रखियक शांति दे पुंज शस्त्र धारी योधे डुबदे ले बेड़िया नू बन्ने लाउण हार। धन धन श्री गुरु तेग बहादुर साहिब महाराज जी दे महान पावन पवित्र बंदगी अस्थान गुरद्वारा श्री भोरा साहिब जी विखे संध्या दे समय दे सजे हुए दीवाना च हाजरियां भर के दर्शन दिदारे यात्रा करके लाह प्राप्त कर रहे गुरु प्यारी खालसा साध संगत जी। सतगुरु साहिब जी की अपार बख्शिश का सदका लड़ीवार दीवाना दे विच गुरु इतिहास की कथा विचार आप सुन रहे हैं, जिस दे अंदर दसम पातशाह अमृत के दाते शमशेरे बहादुर चिट्टियां बाजां वाले श्री गुरु गोबिंद सिंह साहिब महाराज तिना सतगुरां दे जीवन दे चरित्र सतगुरां दे जीवन दे कौतक इतिहास दे राही आपां वेख रहे हाँ। कल इत्थों तिकर प्रसंग आप जी ने सरवण कीता है भी श्री गुरु गोबिंद सिंह साहिब महाराज ने जिहड़ा कोतवाल आया सी उहनूं कहा भी तूं कोतवाल जो औरंगजेब वाहिगुरु भीम चंद दी सभा दे विच जिहड़ी गल होई है उत्थे गल कुछ होर होई सी ते तूं इत्थे सानूं कुछ होर दसदा है। तूं इत्थे कह रहे हैं भी भीम चंद महाराज तुहाडी बड़ियाई कर रहा जदों के सभा जदों बैठे सी तुसीं तेरा राजा भीम चंद हंकार दे विच गल्लां कर रहा सी कहिंदा जे मेरे नाल विगड़ूगा गुरु हाथ ही नहीं दऊगा तां गुरु नूं कदे ठहरन दे लई थां नहीं मिलेगी। गुरु तेग बहादुर साहिब महाराज दे शहीदी ते कहिंदा सी भी जे उहनां च करामात हुंदी तां उह दिल्ली जा के दुख क्यों झलदे। महाराज कहिंदे उस हंकारी नूं इह नहीं पता भी गुरु तेग बहादुर साहिब महाराज ने तां दिल्ली जा करके हिंदू धर्म की रखिया की है ते शरीर करके रहण की गल करिए तां कोई संसार च नहीं रहिंदा पर जिहड़े परोपकारी हन उह सदा ही जिउंदे ने उहनां दा जस संसार विच सदा हुंदा है। इवें गुरु कलगीधर महाराज साहिब सच्चे पातशाह ने कोतवाल नूं दस्सिया भी राजा तेरा जिहड़ा है उह कई तरह दीआं कहिंदे भी धमकियां दिंदा सी उत्थे कहिंदा भी सी मैं हंकार नाल भी जे गुरु निम्रता नाल मन्नेगा मैं जंग करांगा। इदां होर भी बचन सारे गुप्त भेद महाराज ने खोल के जदों अगे रखे जिहड़ा इह कोतवाल आया सी ये तो हैरान हो गया भी गल्लां सारियां गुप्त करतियां महाराज ने प्रगट भी मेरे तो पहला कोई आया भी नहीं है आनंदपुर साहिब अदे ना ही चार पांच जाणियां तो बगैर कोई होर हैगा सी साढ़े तो भी जिन्हों पता हो भीम चंद ने की कहा है। महाराज की महिमा जानी भी अंतर जामी है खलो गया हाथ जोड़े चरनी ढह पिया बख्श लो महाराज तुहानू भी मसीं आम राजिआं वांगू ही समझ के छल कीता जिन्नी मैं बेअदबी कीती अनजाण पुणे जो बख्श लो। ते नाल ही इहने इह भी कहा भी महाराज असीं रोजी दे अधीन ही इह सब कुछ करदे हैं भीम चंद दे अधीन तां इह झूठ सच जिहा बोली गए हैं। साडा राजा हंकार करदा है उहनूं वजीर ने समझाया भी सी भी गुरु घर दे नाल प्रेम रख पर उह फिर भी महाराज समझिआ नहीं है। धन गुरु कलगीधर साहिब सच्चे पातशाह ने कहा भी जो तू सिखी की दात मंगी ने कहा सी महाराज सेवक बना लो
साहब कहिंदे उहदा पिछले जन्म दा ही तूं साडा सेवक है भी उहदे वास्ते तां तूं सिख साडा है ही है हुण तेरे भाग जागे ने ताइयों तूं साडी शरण पिया है बाकी ये सच्ची गल है भी अपने राजे नूं कह दे भी सानू रतन राय जो साडे सिख ने प्रेम नाल वस्तु भेटा कीती जद उहने कहा सी भी महाराज ये वस्तुआं किसे होर नूं ना दिओ असीं नहीं दे सकते ते फिर एक तो साडे वल्लों ये कह दी ते जे वह कुछ हंकार विच आ के कहेगा तो फिर गुरु कलगीधर महाराज कहिंदे भी उहनूं कह जे तूं ज़्यादा ही हंकारी होना है तो साडे वल्लों सुनेहा ला दई भी जंग करके वह कहिंदे भी हाथी लै जा जंग का मुल देना पऊगा हाथी बदले असी ढिल नहीं करांगे शस्त्र विद्या साडा कला कला सूरमा अभ्यास करदा ते शस्त्र विद्या दा असी भी चाहुंदे आ भी कित तजर्बा करके वेखीए भी जो शस्त्र विद्या असी जां साडे सूरमियां सिखी है भी इहदे च कोई कमी नहीं है जे वह जंग करनी चाहेगा महाराज कहिंदे असी भी तैयार हाँ सानू दोवें गल्लां ठीक है जे मिलाप रखना चाहूगा असी मिलाप रखांगे जे महाराज कहिंदे साडे नाल जंग करनी चाहूगा असी जंग करांगे आग्या लै के कोतवाल गुरां को गया भीम चंद नू सारी गल दसी गुरां दा बहुता ही जस कहा सुन के वह भी कहिंदा भी इहदा गुरु दे गुण गाई जांदे ने फिर कहिंदा वजीर नू भी तूं अते इह कोतवाल दे कहण ते मैं हालां इह हाथी वाली गल जिहड़ी है छड्ड दिंदा पर जदों विआह होवेगा उदों जरूर महाराज कोल हाथी भी ते 2.5 लाख दा जिहड़ा डेरा है वह भी मंगांगा सो इस तरह साध संगत भीम चंद जिहड़ा है इन्हां दे कहे लग के कुछ समय वास्ते गुप्त होया है इत्थों तीकर कल आपां कथा श्रवण कीती जिवें तो अगे प्रसंग आ रहे ने सतगुरु महाराज के पवित्र इतिहास नूं श्रवण करन दे लई एकाग्रता बख्शो रसना करो पवित्र आखो सतनाम श्री वाहे गुरु साहिब जी सतनाम श्री वाहे गुरु सो इस प्रकार दे नाल सत संगत जी जिहड़ा भीम चंद है जदों भीम चंद दे कोल उहदा कोतवाल गया कोतवाल ने जा करके सारी गल दसी भी गुरु गोबिंद सिंह महाराज साहब कहिंदे भी जे संधि रखेगा तो मिलाप नूं भी तैयार हाँ जे जंग चाहुंदा है तो जंग लई भी आ जा तां भी तैयार हाँ ते गुरु दा होर जस सुन के जिहड़ा भीम चंद हंकारिया सी कुछ समय लई ठिठिंबर गया इस प्रकार को मत करियो इदां दी सलाह भीम चंद ने पकाली अपने वजीरां दे नाल कि कहिंदे भी ये ठीक है ये वजीर है कोतवाल जिवें तुसीं कहा है मैं इसे तरह ही करांगा पर जदों मेरे पुत्र अजमेर चंद दा विआह होवेगा ना ਵਿਆਹ ਦੇ ਸਮੇਂ ਮੈਂ ਜ਼ਰੂਰ ਤੁਹਾਨੂੰ ਕਿਸੇ ਨੂੰ ਭੇਜਾਂਗਾ ਅਨੰਦਪੁਰ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਾ ਕਰਕੇ ਕਹਿੰਦੇ ਵੀ ਇੱਕ ਡੇਰਾ ਜਿਹੜਾ 2.5 ਲੱਖ ਦਾ ਮਹਾਰਾਜ ਸਾਹਿਬ ਨੇ ਬਣਵਾਇਆ ਹੈ ਸੁਣਿਆ ਵੀ ਉਹਦੇ ਅਰਗਾ ਦੇ ਔਰੰਗਜ਼ੇਬ ਪਾਤਸ਼ਾਹ ਦੇ ਕੋਲ ਵੀ ਨਹੀਂ ਹੈ ਅਤੇ ਮੈਂ ਵੇਖ ਕੇ ਵੀ ਆਇਆ ਹਾਂ ਅਤੇ ਦੂਸਰਾ ਜਿਹੜਾ ਇਹ ਪ੍ਰਸਾਦੀ ਹਾਥੀ ਹੈ ਜਿਹੜਾ ਸਿਖਾਇਆ ਬੜਾ ਸਿਆਣਾ ਹੈ ਇਹ ਜਿਹੜੀਆਂ ਦੋਵੇਂ ਚੀਜ਼ਾਂ ਹਨ ਤੁਹਾਡੇ ਵਿੱਚੋਂ ਹੀ ਫਿਰ ਭੀਮ ਚੰਦ ਕਹਿੰਦਾ ਕੋਈ ਜਾਊਗਾ ਇਹ ਤੁਹਾਡੀ ਜ਼ਿੰਮੇਵਾਰੀ ਹੈ ਵੀ ਜਦੋਂ ਅਜਮੇਰ ਚੰਦ ਦਾ ਵਿਆਹ ਆ ਗਿਆ ਨਾ ਜਿੱਦਣ ਵਿਆਹ ਦੀ ਤਰੀਕ ਪੱਕੀ ਹੋ ਗਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਮੰਗ ਕੇ ਤੁਸੀਂ ਲਿਆਉਣੀਆਂ ਹਨ ਇਸ ਤਰ੍ਹਾਂ ਸਾਧ ਸੰਗਤ ਜੀ ਭੀਮ ਚੰਦ ਜਿਹੜਾ ਕਹਿਲੂਰੀ ਰਿਆਸਤ ਦਾ ਰਾਜਾ ਹੈ ਕੁਝ ਸਮੇਂ ਵਾਸਤੇ ਆਪਣੇ ਕੋਤਵਾਲ ਦੇ ਕਹਿਣ 'ਤੇ ਅਤੇ ਵਜ਼ੀਰ ਦੇ ਕਹਿਣ ਦੇ ਉੱਤੇ ਜਿਹੜਾ ਇਹ ਜੰਗ ਕਰਨ ਤੀਕਰ ਗੁਰੂ ਨਾਲ ਵੈਰ ਵਿਰੋਧ ਕਰਨ ਤੀਕਰ ਜਾ ਰਿਹਾ ਸੀ ਉਸ ਵੱਲੋਂ ਇਹਨੇ ਟਾਲਾ ਕਰ ਲਿਆ ਪਾਸਾ ਵੱਟ ਗਿਆ ਵਿਆਹ ਦੀ ਉਡੀਕ ਕਰਦੇ ਆ ਭੀਮ ਚੰਦ ਆਨੰਦ ਲੈ ਰਿਹਾ ਹੈ ਬਿਲਾਸਪੁਰ ਦੇ ਵਿੱਚ ਇੱਧਰ
ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੇ ਵਿੱਚ ਕਈ ਤਰ੍ਹਾਂ ਦੇ ਬਿਲਾਸ ਕਰ ਰਹੇ ਨੇ। ਮਹਾਰਾਜ ਸਾਹਿਬ ਨਿੱਤ ਕਈ ਤਰ੍ਹਾਂ ਦੇ ਕੌਤਕ ਕਰਦੇ ਹਨ ਜਿਨ੍ਹਾਂ ਨੂੰ ਕਿਸੇ ਦੀ ਪਰਵਾਹ ਨਹੀਂ ਹੈ। ਅਤੇ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਨਿੱਤ ਹੀ ਸ਼ਸਤਰਾਂ ਦਾ ਅਭਿਆਸ ਹੁੰਦਾ ਹੈ। ਆਪ ਮਹਾਰਾਜ ਸਾਹਿਬ ਜੀ ਸ਼ਸਤਰ ਚਲਾਉਣੇ ਸਿੱਖਦੇ ਹਨ ਚੰਗੇ ਚੰਗੇ। ਗੁਰਾਂ ਨੇ ਸਿੱਖਣੇ ਕੀ ਹਨ? ਅਸਲ ਵਿੱਚ ਸੂਰਮਿਆਂ 'ਚ ਉਤਸ਼ਾਹ ਵਧਾਉਣ ਲਈ ਸ਼ਸਤਰ ਚਲਾਉਂਦੇ ਨੇ ਅਤੇ ਸਿੱਖਾਂ ਨੂੰ ਸਿਖਾਉਂਦੇ। ਨਿੱਤ ਅਭਿਆਸ ਹੋ ਰਿਹਾ ਹੈ। ਨਿਤਾ ਪ੍ਰਤੀ ਜਿਉਂ ਜਿਉਂ ਦਿਨ ਬਤੀਤ ਹੁੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਸਤਰਧਾਰੀ ਸੂਰਮਿਆਂ ਨੂੰ ਭਰਤੀ ਕਰਦੇ ਹਨ। ਸ਼ਸਤਰਧਾਰੀ ਯੋਧਿਆਂ ਨੂੰ ਆਪਣੀ ਫੌਜ ਵਿੱਚ ਰੱਖਦੇ ਹਨ। ਜਿਹੜੇ ਜੰਗ ਕਰਨ ਦੇ ਵਿੱਚ ਬਹੁਤ ਵੱਡੇ ਸੂਰਮੇ ਨੇ, ਜਿਹੜੇ ਜੰਗ ਦੇ ਵਿੱਚ ਦੁਸ਼ਮਣ ਦੇ ਨਾਲ ਲੋਹਾ ਲੈਣ ਵਾਲੇ ਸੂਰਮੇ ਨੇ, ਇਹੋ ਜਿਹੇ ਸ਼ਸਤਰਧਾਰੀ ਯੋਧਿਆਂ ਨੂੰ ਮਹਾਰਾਜ ਫੌਜ ਵਿੱਚ ਭਰਤੀ ਕਰਦੇ ਹਨ। ਫਿਰ ਮਹਾਰਾਜ ਸਾਹਿਬ ਜਿਹੜਾ ਸਿੱਖ ਹੁੰਦਾ ਨੂੰ ਕਹਿ ਕੇ ਕਦੀ ਨੇਜੇਬਾਜ਼ੀ ਕਰਾਉਂਦੇ ਨੇ ਵੀ ਨੇਜੇਬਾਜ਼ੀ ਵੇਖ ਕਰਕੇ ਵਰਸ਼ਾ ਘੁਮਾ, ਨਿਸ਼ਾਨਾ ਲਾ, ਕਦੀ ਕਹਿੰਦੇ ਵੀ ਤੀਰ ਚਲਾ। ਆਪ ਚਲਾਉਂਦੇ ਨੇ ਅਤੇ ਚਲਾ ਕੇ ਦੱਸਦੇ ਵੀ ਇੱਦਾਂ ਤੀਰ ਲਾਉਣਾ ਹੈ ਨਿਸ਼ਾਨੇ 'ਤੇ। ਕਦੀ ਮਹਾਰਾਜ ਸਾਹਿਬ ਜੀ ਤੀਰ ਚਲਾਉਂਦੇ ਹਨ ਅਤੇ ਸਿੱਖਾਂ ਨੂੰ ਕਹਿ ਕੇ ਚਲਵਾਉਂਦੇ ਹੈ, ਅਤੇ ਕਦੀ ਤੁਬਕ ਚਲਵਾਵੇ, ਕਦੀ ਮਹਾਰਾਜ ਸਾਹਿਬ ਜੀ ਬੰਦੂਕ ਦਾ ਗੋਲੀ ਦਾ ਨਿਸ਼ਾਨਾ ਆਪ ਲਾਉਂਦੇ ਅਤੇ ਸਿੱਖਾਂ ਕੋਲ ਵਾਉਂਦੇ ਹਨ। ਕਹਿੰਦੇ ਵੀ ਫਿਰ ਜਿਹੜੇ ਸੂਰਮੇ ਫੌਜ ਵਿੱਚ ਭਰਤੀ ਕਰਦੇ ਨੇ ਉਹਨਾਂ ਵਾਸਤੇ ਬੇਅੰਤੀ ਘੋੜੇ ਮਹਾਰਾਜ ਸਾਹਿਬ ਜੀ ਮੁੱਲ ਮੰਗਾਉਂਦੇ ਹਨ। ਕਦੀ ਕਾਬਲ ਤੋਂ ਘੋੜੇ ਆਉਂਦੇ ਨੇ ਖਰੀਦ ਕੇ ਲਿਆਉਂਦੇ ਹਨ, ਵਪਾਰੀ ਆਉਂਦੇ ਹੈ ਕੰਧਾਰ ਤੋਂ, ਅਰਬ ਦੇਸ਼ ਤੋਂ, ਜਿੱਥੇ ਵੀ ਕੋਈ ਚੰਗੀ ਨਸਲ ਦਾ ਘੋੜਾ ਸੁਣਦੇ ਨੇ ਮਹਾਰਾਜ ਮੁੱਲ ਦੇ ਕੇ ਆਪਣੇ ਸੂਰਮੇ ਵਾਲੀ ਦਲ ਦੇ ਵਾਸਤੇ ਖਰੀਦ ਲੈਂਦੇ ਹਨ। ਕਲਮ ਜਾਰੀ ਹੋ ਗਈ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ, ਸੂਰਮੇ ਰੱਖਣ ਲੱਗ ਪਏ। ਕਰਮ ਜਾਰੀ ਹੋਣਾ ਇੱਦਾਂ ਹੁੰਦਾ ਏ ਜਿਵੇਂ ਹੁਣ ਸਾਧ ਸੰਗਤ ਫੌਜ ਦੀ ਕਿਤੇ ਭਰਤੀ ਖੁੱਲ੍ਹਦੀ ਹੈ ਨਾ, ਕਹਿੰਦੇ ਵੀ ਭਰਤੀ ਖੁੱਲ੍ਹੀ ਹੈ ਫਲਾਨੇ ਜ਼ਿਲ੍ਹੇ ਦੇ ਵਿੱਚ ਖੁੱਲ੍ਹੀ ਹੈ, ਜਾਂ ਪੂਰੀ ਸਟੇਟ ਦੀ ਖੁੱਲ੍ਹੀ ਜਾਂ ਦੇਸ਼ ਦੀ ਖੁੱਲ੍ਹੀ ਹੈ ਵੀ ਫਲਾਨੀ ਤਰੀਕ ਨੂੰ ਭਰਤੀ ਹੋਣੀ ਹੈ ਫੌਜ ਵਿੱਚ, ਸਿਪਾਹੀਆਂ ਨੂੰ ਫੌਜੀਆਂ ਨੂੰ ਭਰਤੀ ਕੀਤਾ ਜਾਣਾ। ਹੁਣ ਆਪਣੇ ਆਮ ਹੀ ਕਹਿ ਦਿੰਦੇ ਵੀ ਭਰਤੀ ਖੁੱਲ੍ਹ ਗਈ ਹੈ, ਅਤੇ ਪੁਰਾਣੇ ਸਮਿਆਂ ਦੇ ਵਿੱਚ ਕਲਮ ਜਾਰੀ ਕਹਿ ਦਿੰਦੇ ਸੀ ਵੀ ਹੋ ਗਈ ਹੈ। ਕਲਮ ਜਾਰੀ ਤੋਂ ਭਾਵ ਫੌਜ ਦੇ ਵਿੱਚ ਨਵੇਂ ਸੂਰਮੇ ਰੱਖਣੇ। ਅਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਘੋੜੇ ਵੀ ਦਲ ਦੇ ਵਾਸਤੇ ਨਿੱਤ ਖਰੀਦ ਰਹੇ ਹਨ, ਅਤੇ ਕਲਮ ਜਾਰੀ ਕਰਤੀ ਮਹਾਰਾਜ ਦਾ ਹੁਕਮ ਹੋ ਗਿਆ, ਨਿੱਤ ਹੀ ਨਵੇਂ ਤੋਂ ਨਵਾਂ ਸੂਰਮਾ ਫੌਜ ਦੇ ਵਿੱਚ ਦਲ ਵਿੱਚ ਰੱਖਦੇ ਹਨ। ਸਾਰੇ ਜਗਤ ਦੇ ਵਿੱਚ ਇਹ ਗੱਲ ਪ੍ਰਗਟ ਹੋ ਗਈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੰਗ ਕਰਨਾ ਚਾਹੁੰਦੇ ਹਨ, ਕਿਉਂਕਿ ਇੱਕ ਤਾਂ ਜਦੋਂ ਦਾ ਭੀਮ ਚੰਦ ਦਾ ਇਹ ਕੋਤਵਾਲ ਗਿਆ ਹੈ, ਮਹਾਰਾਜ ਨੇ ਉਹਨੂੰ ਸਾਫ਼ ਕਹਿ ਦਿੱਤਾ ਸੀ ਵੀ ਜੰਗ ਦੇ ਮੁੱਲ 'ਤੇ ਹਾਥੀ ਲੈ ਜਾਵੇ। ਇਹ ਗੱਲ ਵੀ ਅੱਗੇ ਤੋਂ ਅੱਗੇ ਪ੍ਰਗਟ ਹੋ ਗਈ। ਦੂਸਰਾ, ਸਾਰਿਆਂ ਨੂੰ ਪਤਾ ਹੀ ਹੈ ਵੀ ਜੇ ਘੋੜੇ ਰੱਖ ਰਹੇ ਨੇ, ਸ਼ਸਤਰ ਯੁੱਧ ਵਿੱਦਿਆ ਦਾ ਅਭਿਆਸ ਕਰਾ ਰਹੇ ਨੇ, ਤਾਂ ਜੰਗ ਵਾਸਤੇ ਹੀ ਹੁੰਦੇ ਨੇ, ਕਿਹੜੀਆਂ ਚੀਜ਼ਾਂ ਵਿਖਾਉਣ ਵਾਸਤੇ ਨੇ। ਇਵੇਂ ਸਾਰੇ ਸੰਸਾਰ ਵਿੱਚ, ਸਭ ਸਿੱਖਾਂ ਵਿੱਚ, ਸਭ ਲੋਕਾਂ 'ਚ ਇਹ ਗੱਲ ਪ੍ਰਗਟ ਹੋ ਗਈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਕਰਿਆ ਚਾਹੁੰਦੇ ਹਨ ਪਹਾੜੀ ਰਾਜਿਆਂ ਨਾਲ। ਇਸੇ ਕਰਕੇ ਮਹਾਰਾਜ ਸਾਹਿਬ ਜੀ ਦੇ ਕੋਲ ਜਿਹੜੇ ਧੀਰ ਜਵਾਨ ਸੂਰਮੇ ਹਨ ਉਹਨਾਂ ਦੀ ਬਹੁਤ ਭੀੜ ਹੈ, ਬਹੁਤ ਸੂਰਮੇ ਮਹਾਰਾਜ ਸਾਹਿਬ ਜੀ ਦੇ ਦਰ ਦੇ ਉੱਤੇ ਇਕੱਠੇ ਹੋ ਰਹੇ ਨੇ, ਫੌਜ ਵਿੱਚ ਭਰਤੀ ਹੋ ਰਹੇ ਹਨ। ਅਤੇ ਜਿੰਨੇ ਵੀ ਸੂਰਮੇ ਹਨ, ਕਿਸੇ ਨੇ ਹੱਥ ਦੇ ਵਿੱਚ ਕਹਿੰਦੇ ਵੀ ਬੰਦੂਕ ਪਕੜੀ ਹੈ, ਕੋਈ ਵਰਸ਼ਾ ਫੜ ਕੇ ਹਰ ਸਮੇਂ ਕੋਲ ਰੱਖਦਾ ਹੱਥ ਵਿੱਚ ਸੂਰਮਾ, ਕੋਈ ਤੀਰ ਆਪਣੇ ਹੱਥ ਦੇ ਵਿੱਚ ਰੱਖਦਾ ਹੈ। ਅਤੇ ਜਦੋਂ ਇਹ ਮਹਾਰਾਜ ਸਾਹਿਬ ਜੀ ਦੀ ਐਸੀ ਮੁਹਿੰਮ ਵੇਖੀ ਵੀ ਸਤਿਗੁਰੂ ਤਾਂ ਫੌਜਾਂ ਨੇਤੀ ਵਧਾ ਰਹੇ ਨੇ, ਜੰਗ ਵਿੱਦਿਆ ਦੇ ਅਭਿਆਸ ਕਰ ਰਹੇ ਨੇ, ਤਾਂ ਇਸ ਚੀਜ਼ ਨੂੰ ਵੇਖ ਕੇ ਜਿਹੜੇ ਵਿਹਲੀਆਂ ਖਾਣ ਵਾਲੇ ਬਹੁਤੇ ਮਸੰਦ ਸਨ ਗੁਰੂ ਘਰ ਦੇ ਵਿੱਚ, ਉਹਨਾਂ ਵਿੱਚ ਆਤੰਕ ਫੈਲ ਗਿਆ, ਸਾਰੇ ਮਸੰਦ ਡਰ ਗਏ।
ਇਹਨਾਂ ਦੇ ਚਿੱਤ ਦੇ ਵਿੱਚ ਚਿੰਤਾ ਹੈ, ਸ਼ੰਕਾ ਹੈ ਵੀ ਕਿਸੇ ਵੇਲੇ ਵੀ ਜੰਗ ਹੋ ਸਕਦਾ ਹੈ, ਕਿਸੇ ਵੇਲੇ ਵੀ ਅਨੰਦਪੁਰ ਦੀ ਧਰਤੀ 'ਤੇ ਫੌਜਾਂ ਚੜ੍ਹ ਕੇ ਆ ਸਕਦੀਆਂ ਹਨ, ਇਸ ਗੱਲੋਂ ਡਰਦੇ ਹਨ ਮਸੰਦ। ਅਤੇ ਆਪਸ ਵਿੱਚ ਮਿਲ ਮਿਲ ਕੇ ਕਹਿੰਦੇ ਆ ਵੀ ਆਪਾਂ ਗੁਰੂ ਹਰਗੋਬਿੰਦ ਸਾਹਿਬ ਦੇ ਬਾਰੇ ਸੁਣਿਆ ਹੀ ਆ ਵੀ ਛੇਵੇਂ ਪਾਤਸ਼ਾਹ ਨੇ ਵੀ ਚਾਰ ਯੁੱਧ ਚਾਰ ਜੰਗ ਕੀਤੇ ਨੇ, ਪਰ ਐਵੇਂ ਸੁਣਿਆ ਵੀ ਜਦੋਂ ਜੰਗ ਹੋਏ ਸਨ ਤਾਂ ਉਸ ਵੇਲੇ ਸਾਰੇ ਹੀ ਸੂਰਮੇ ਜਿਹੜੇ ਸਨ ਯੋਧੇ ਜੰਗ ਦੇ ਮੈਦਾਨ ਵਿੱਚ ਮਾਰੇ ਗਏ, ਬਹੁਤ ਸੂਰਮੇ ਉਹਨਾਂ ਦੇ ਅੰਗ ਭੰਗ ਹੋਏ, ਉਹਨਾਂ ਦਾ ਅੰਤ ਹੋਇਆ ਜੰਗ ਦੇ ਵਿੱਚ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਜੰਗ ਕਰਦੇ ਸਨ ਕਈ ਤਰ੍ਹਾਂ ਦੇ ਮਹਾਰਾਜ ਸਾਹਿਬ ਜੀ ਦੇ ਬਖਾਦ ਸੰਕਟ ਆਏ, ਆਪਣਾ ਮਹਾਰਾਜ ਸਾਹਿਬ ਜੀ ਨੂੰ ਪੁਰਸ਼ਾਂ ਆਪਣਾ ਜੋ ਵੱਡੇ ਵਡੇਰਿਆਂ ਦਾ ਵਰਸਾਇਆ ਹੋਇਆ ਨਗਰ ਹੈ ਅੰਮ੍ਰਿਤਸਰ ਸਾਹਿਬ ਛੱਡਣਾ ਪਿਆ ਉਸ ਬਖਾਦ ਕਰਕੇ, ਉਸ ਝਗੜੇ ਕਰਕੇ। ਮਸੰਦ ਕਹਿੰਦੇ ਵੇਖੋ ਗੁਰੂ ਹਰਗੋਬਿੰਦ ਸਾਹਿਬ ਜੀ ਜਿੱਧਰ ਕਿੱਧਰ ਵਿਚਰਦੇ ਰਹੇ, ਝਗੜੇ ਕਰਕੇ ਕਥਾ ਨਹੀਂ ਰਹੇ, ਕਦੀ ਮਾਲ ਵਿੱਚ ਗਏ, ਕਦੇ ਮਾਝੇ ਦੇ ਵਿੱਚ ਗਏ, ਕਦੀ ਕਹਿੰਦੇ ਵੀ ਇੱਧਰ ਪਹਾੜਾਂ ਵਿੱਚ ਆਉਣਾ ਪਿਆ ਗੁਰਾਂ ਨੂੰ। ਅਤੇ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਕਰਨ ਦੀ ਇੱਛਾ ਰੱਖਦੇ ਨੇ, ਪਹਿਲਾਂ ਛੇਵੇਂ ਪਾਤਸ਼ਾਹ ਨੇ ਜੰਗ ਕੀਤੇ ਆ, ਮਸੰਦ ਕਹਿੰਦੇ ਵੀ ਸੂਰਮੇ ਉਹਦੇ ਵਿੱਚ ਕਿੰਨੇ ਮਾਰੇ ਗਏ ਆ, ਕਿਤੇ ਚੈਨ ਦੇ ਨਾਲ ਠਹਿਰਨ ਵਾਸਤੇ ਸਮਾਂ ਨਹੀਂ ਮਿਲਿਆ, ਹੁਣ ਅਨੰਦਪੁਰ ਵਿੱਚ ਅਸੀਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਸੁੱਖਾਂ ਦੇ ਨਾਲ ਇੱਥੇ ਵੱਸਦੇ ਹਾਂ, ਸਾਰੇ ਜਗਤ ਦੀਆਂ ਸਿੱਖ ਸੰਗਤਾਂ ਦਰਸ਼ਨ ਕਰਨ ਵਾਸਤੇ ਅਨੰਦਪੁਰ ਆਉਂਦੀਆਂ ਨੇ। ਅਤੇ ਮਸੰਦ ਕਹਿੰਦੇ ਵੇਖੋ ਵੀ ਹੁਣ ਕਿਸੇ ਤਰ੍ਹਾਂ ਦੀ ਵੀ ਕੋਈ ਚਿੰਤਾ ਨਹੀਂ ਆ, ਖੁੱਲ੍ਹਾ ਖਾਂਦੇ ਪੀਂਦੇ ਸੁੱਖ ਦੇ ਨਾਲ ਸ਼ਾਂਤੀ ਨਾਲ ਅਨੰਦਪੁਰ ਵੱਸ ਰਹੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਵੱਸ ਰਹੇ ਨੇ, ਕੋਈ ਫਿਕਰ ਜਾਂ ਕੋਈ ਚਿੰਤਾ ਨਹੀਂ ਆਪਾਂ ਨੂੰ। ਇਹਨਾਂ ਨੂੰ ਤਾਂ ਖਾਣ ਪੀਣ ਤੀਕਰ ਮਤਬਲ ਹੁੰਦਾ ਨਾ, ਜਿਹੜੇ ਮਸੰਦ ਇਹ ਪ੍ਰਬੰਧਕ ਖਵਾਉਂਦੇ ਸਨ ਉਸ ਵੇਲੇ, ਅਤੇ ਕਹਿੰਦੇ ਵੀ ਵੇਖੋ ਵੀ ਖਾਣ ਪੀਣ ਨੂੰ ਸਭ ਤਰ੍ਹਾਂ ਦੇ ਘਰ ਵਿੱਚ ਨਿੱਤ ਨਵੇਂ ਪਦਾਰਥ ਆਉਂਦੇ ਆ, ਸ਼ਾਂਤੀ ਨਾਲ ਰਹਿ ਰਹੇ ਹਾਂ, ਸੁੱਖ ਨਾਲ ਵੱਸ ਰਹੇ ਹਾਂ। ਅਤੇ ਇਹ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਹਾਥੀ ਮੰਗ ਰਿਹਾ ਹੈ ਨਾ ਭੀਮ ਚੰਦ, ਦੇ ਦੇਣ ਕਾਹ ਤੋਂ ਕਲੇ ਕਰਦੇ ਆ, ਕਿਉਂਕਿ ਬਿਨਾਂ ਕਾਰਨ ਜਿਹੜਾ ਇਹ ਜੰਗ ਕਰਨਾ ਇਹ ਬਿਪਤਾ ਸਹੇੜਨੀ ਇਹ ਯੋਗ ਨਹੀਂ ਹੈ। ਬਾਕੀ ਉਹ ਜਿਹੜੇ ਰਾਜੇ ਹਨ ਰਾਜਪੂਤ ਨੇ, ਉਹ ਰਾਜਪੂਤ ਜਾਤੀ ਦਾ ਉਹਨਾਂ ਦੇ ਮਨ ਵਿੱਚ ਬੜਾ ਅਭਿਮਾਨ ਹੈ। ਮਸੰਦ ਆਪਸ ਵਿੱਚ ਕਹਿੰਦੇ ਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹਾਲਾਂ ਪਤਾ ਨਹੀਂ ਚੰਗੀ ਤਰ੍ਹਾਂ ਵੀ ਜਿਹੜੇ ਰਾਜਪੂਤ ਰਾਜੇ ਨੇ ਨਾ ਪਹਾੜੀ, ਕਹਿੰਦੇ ਵੀ ਇਹ ਬੜੇ ਲੜਾਕੂ ਹੁੰਦੇ ਨੇ, ਬੜੇ ਜੁਝਾਰੂ ਹੁੰਦੇ ਨੇ ਜੰਗ ਦੇ ਮੈਦਾਨ ਦੇ ਵਿੱਚ, ਕਹਿੰਦੇ ਕੱਟੇ ਵੱਢੇ 'ਤੇ ਜਾਂਦੇ ਹਨ ਪਰ ਜੰਗ ਕਰਨ ਵੱਲੋਂ ਮੂੰਹ ਨਹੀਂ ਮੋੜਦੇ। ਆ ਕਹਿੰਦੇ ਜਿਹੜੇ ਰਾਜਪੂਤ ਹੈ ਆਪਣਾ ਸਿਰ ਵੀ ਦੇ ਦੇਣ ਪਰ ਜਿਹੜਾ ਹੱਠ ਕਰ ਲੈਂਦੇ ਆ ਨਾ ਉਸ ਹੱਠ ਨੂੰ ਛੱਡਦੇ ਨਹੀਂ, ਇਹਦਾ ਮਸੰਦ ਕਹਿ ਰਹੇ ਆ ਨਾ, ਪਰ ਅਸਲੀਅਤ 'ਤੇ ਕੁਝ ਹੋਰ ਹੈ। ਇਹ ਉਹੀ ਰਾਜਪੂਤ ਨੇ ਨਾ ਜਿਹੜੇ ਔਰੰਗਜ਼ੇਬ ਜਾਂ ਦਿੱਲੀ ਦਰਬਾਰ ਨਾਲ ਆਪਣੀ ਬਣਾਈ ਰੱਖਣ ਵਾਸਤੇ ਧੀਆਂ ਦੇ ਡੋਲੇ ਦਿੰਦੇ ਰਹੇ, ਆਪਣੀਆਂ ਧੀਆਂ ਦੇ ਲੜਕੀਆਂ ਦੇ ਡੋਲੇ ਦੇ ਕਰਕੇ ਦਿੱਲੀ ਦਰਬਾਰ ਨਾਲ ਬਣਾ ਕੇ ਰੱਖੀ, ਪਰ ਮਸੰਦ ਜਿਹੜੇ ਹਨ ਇਹ ਉਹਨਾਂ ਤੋਂ ਡਰ ਰਹੇ ਨੇ, ਕਹਿੰਦੇ ਵੀ ਇਹ ਰਾਜਪੂਤ ਜਿਹੜੇ ਬੜੇ ਸੂਰਮੇ ਹੈ ਸਿਰ ਵੀ ਦੇ ਦੇਣ, ਅਤੇ ਕਹਿੰਦੇ ਵੀ ਇਹ ਆਪਣਾ ਹੱਥ ਨਹੀਂ ਛੱਡਦੇ ਹੁੰਦੇ, ਇਸ ਕਰਕੇ ਮਸੰਦਾਂ ਸਲਾਹ ਕੀਤੀ ਵੀ ਇਹਨਾਂ ਪਹਾੜੀ ਰਾਜਿਆਂ ਨਾਲ ਸੰਧੀ ਕਰਨੀ ਹੀ ਚੰਗੀ ਗੱਲ ਹੈ, ਵੀ ਮੇਲ ਮਿਲਾਪ ਬਣਿਆ ਰਹੇ ਠੀਕ ਹੈ, ਜਲ ਪਾਣੀ ਖੁੱਲ੍ਹਾ ਛਕਦੇ ਰਹਾਂਗੇ। ਕਿਉਂਕਿ ਜਿਹੜੀ ਲੜਾਈ ਗੁਰੂ ਸਾਹਿਬ ਚਾਹੁੰਦੇ ਨੇ ਨਾ ਚਿੱਤ ਦੇ ਵਿੱਚ, ਇਹ ਦਿਲ ਵਿੱਚ ਲੜਾਈ ਮੰਗਣੀ ਇਹ ਬਹੁਤ ਬੁਰੀ ਹੈ, ਬੜਾ ਭੈੜਾ ਹੋਵੇਗਾ ਜਿਹੜੀ ਜੰਗ ਕਰਨ ਦੀ ਇੱਛਾ ਰੱਖਣੀ ਹੈ। ਹੁਣ ਗੁਰੂ ਮਹਾਰਾਜ ਨੂੰ ਤਾਂ ਸਿੱਧਾ ਜਾ ਕੇ ਕੁਝ ਕਹਿ ਨਹੀਂ ਸੀ ਸਕਦੇ, ਪਰ ਮਾਤਾ ਗੁਜਰੀ ਜੀ ਦੇ ਕੋਲ ਮਸੰਦ ਇਕੱਠੇ ਹੋ ਕੇ ਗਏ, ਪਹਿਲਾਂ ਆਪਸ 'ਚ ਸਲਾਹ ਕੀਤੀ ਵੀ ਮੇਲ ਮਿਲਾਪ ਹੀ ਰੱਖੀਏ, ਅਤੇ ਫਿਰ ਸ਼੍ਰੀ ਮਾਤਾ ਗੁਜਰੀ ਜੀ ਦੇ ਕੋਲ ਗਏ ਹਨ।
आ माता जी दे नाल मिल के कोल बैठ गए ते जिन्हां गल्लां दे नाल डर पैदा होवे भी मां है ते मां दा दिल डर जांदा हुंदा है अपने पुत्तर वल्लों कोई गल सुने ता माता जी नूं मिल करके डर पैदा करन वालियां गल्लां कहिंदे हन भी जिहदे नाल माता डर जावे ते अपने पुत्तर नूं रोके। कहन लगे माता जी वेखो उधर तां दिल्ली दा जिहड़ा चबगत्ता है चबगत्ता साध संगत औरंगजेब नूं कहिंदे इहदी माता चबगत्ते गोद दी सी जिस करके औरंगजेब नूं चबगत्ता भी कह दिंदे हन मुगल भी कह दिंदे ने ते ये मसंद माता गुजरी जी नूं कहिंदे भी उधर दिल्ली दा जिहड़ा चबगत्ता है औरंगजेब उहदे नाल वेखो वैर विरोध पिया होया उह गुरु घर दा विरोधी है तुसीं वेखिआ ही है गुरु तेग बहादुर साहिब नूं शहीद कीता उसने ते इधर गुरु गोबिंद सिंह महाराज गिरपद पहाड़ी राजिआं नाल क्रोधा होई फिरदे ने इन्हां नाल महाराज बिगाड़न दे वास्ते जंग युद्ध दी इच्छा रखदे हन एक तां पहलां ही दिल्ली वालिआं नाल विगड़ी है दूसरा माता जी गुरु गोबिंद सिंह जी पहाड़ी राजिआं नाल भी क्रोध विच आ के बिगाड़नी चाहुंदे हन ते जे माता जी संगतां नूं पता लग गया ना भी गुरु घर दा औरंगजेब नाल भी वैर विरोध है ते नेड़े रहिंदे जिहड़े पहाड़ी राजे उह भी गुरु घर नाल वैर विरोध रखदे ने इहनां दी बणदी नहीं तां संगतां आनंदपुर आउण तों डर जाणगियां। दसो मसंद कहिंदे माता जी आ जिहड़ी कार दसवंध दी रकम है कौण फिर लै के आवेगा भाव संगतां जिहड़ियां ने ਉਹ ਦਸਵੰਧ ਲੈ ਕੇ ਮਾਇਆ ਲੈ ਕੇ ਆਨੰਦਪੁਰ ਨਹੀਂ ਆਉਣਗੀਆਂ ਡਰ ਤਾਂ ਅਸਲ 'ਚ ਇਹਨਾਂ ਨੂੰ ਆਪਣਾ ਹੈ ਵੀ ਇਹ ਜੇ ਮਾਇਆ ਨਹੀਂ ਆਊ ਚੜਾਵਾ ਨਹੀਂ ਚੜੂਗਾ ਤਾਂ ਖਾਵਾਂਗੇ ਕਿੱਥੋਂ ਕਿਉਂਕਿ ਖਾਣਾ ਗਿੱਜ ਗਏ ਸਨ ਮਸੰਦ ਅਤੇ ਇਹ ਕਹਿੰਦੇ ਮਾਤਾ ਜੀ ਜੇ ਵੇਖੋ ਸੰਗਤ ਡਰਦੀ ਆਨੰਦਪੁਰ ਨਾ ਆਈ ਤਾਂ ਦਸਵੰਧ ਕਿੰਨੇ ਕੱਢਣਾ ਮਾਇਆ ਕਿੱਥੋਂ ਆਏਗੀ ਆਨੰਦਪੁਰ। ਆ ਜਦੋਂ ਕਹਿੰਦੇ ਵੀ ਆਮਦਨੀ ਦਾ ਧਨ ਥੋੜ੍ਹਾ ਹੋ ਜਾਵੇਗਾ ਸਾਡੇ ਕੋਲ ਆਮਦਨੀ ਨਹੀਂ ਰਹੇਗੀ ਸੰਗਤ ਨਹੀਂ ਆਵੇਗੀ ਜੇ ਫਿਰ ਮਾਤਾ ਜੀ ਦੱਸੋ ਕਿਵੇਂ ਖਰਚ ਚੱਲੂਗਾ ਕਿੰਨੇ ਮਹਾਰਾਜ ਨੇ ਅਣਗਿਣਤੀ ਘੋੜੇ ਰੱਖੇ ਹਨ ਅਣਗਿਣਤੀ ਮਹਾਰਾਜ ਨੇ ਫੌਜ ਵਿੱਚ ਸੂਰਮੇ ਭਰਤੀ ਕੀਤੇ ਨੇ ਉਹਨਾਂ ਦਾ ਖਰਚਾ ਕਿੱਥੋਂ ਚੁੱਕਣਾ ਹੈ ਕਿਉਂਕਿ ਅਣਗਿਣਤ ਹੀ ਮਨ ਅਣਗਣ ਮਨ ਹੀ ਅੰਨ ਅਨਾਵੈ ਵੀ ਅਣਗਿਣਤ ਹੀ ਮਨ ਜਿਹੜਾ ਅੰਨ ਹੈ ਉਹ ਨਿੱਤ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਇਹਨਾਂ ਫੌਜਾਂ ਦੇ ਵਾਸਤੇ ਮੰਗਵਾਇਆ ਜਾਂਦਾ ਨਿੱਤ ਹੀ ਕਹਿੰਦੇ ਵੀ ਅਣਗਿਣਤ ਹੀ ਅੰਨ ਅਨਾਜ ਚਾਹੀਦਾ ਹੈ ਲੰਗਰ ਦੇ ਲਈ ਦੀਰਘ ਦੇਗ ਬਨ ਹੈ ਤ੍ਰਿਪਤਾਵੈ ਕਿਉਂਕਿ ਬਹੁਤ ਵੱਡੀ ਦੇਗ ਬਹੁਤਾ ਹੀ ਜ਼ਿਆਦਾ ਖੁੱਲ੍ਹਾ ਲੰਗਰ ਮਾਤਾ ਜੀ ਨਿੱਤ ਤਿਆਰ ਹੁੰਦਾ ਇੱਕ ਤਾਂ ਸੰਗਤਾਂ ਹਜ਼ਾਰਾਂ ਆਉਂਦੀਆਂ ਇੱਕ ਹਜ਼ਾਰਾਂ ਮਹਾਰਾਜ ਸਾਹਿਬ ਨੇ ਸੂਰਮੇ ਰੱਖੇ ਨੇ ਅਤੇ ਸਾਰੇ ਹੀ ਲੰਗਰ ਦੇ ਵਿੱਚੋਂ ਹੀ ਆ ਕੇ ਰੱਜ ਰੱਜ ਕੇ ਖਾਂਦੇ ਹਨ ਅਤੇ ਇਸ ਕਰਕੇ ਅਸੀਂ ਤੁਹਾਡੇ ਕੋਲ ਤਾਂ ਆਏ ਹੈ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹਾਲੇ ਨਵੀਂ ਉਮਰ ਹੈ ਉਹਨਾਂ ਨੂੰ ਹਜੇ ਜਵਾਨੀ ਦਾ ਜੋਸ਼ ਹੈ ਉਹਨਾਂ ਦੇ ਜਵਾਨੀ ਚੜ੍ਹ ਰਹੀ ਹੈ ਉਹਨਾਂ ਨੇ ਹਾਲਾਂ ਤੀਕਰ ਜੰਗ ਦੇ ਵਿੱਚ ਕੀ ਨੁਕਸਾਨ ਹੁੰਦਾ ਮਾਤਾ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਵੇਖਿਆ ਨਹੀਂ ਕਿਉਂਕਿ ਹਜੇ ਉਹਨਾਂ ਦੀ ਜਿਹੜੀ ਬੈਸ ਹੈ ਨਾ ਜਿਹੜੀ ਉਮਰ ਹੈ ਉਹ ਨਵੀਨ ਹੈ ਹਜੇ ਉਹਨਾਂ ਦਾ ਲਹੂ ਖੂਨ ਗਰਮ ਹੈ ਕਿਉਂਕਿ ਉਹਨਾਂ ਨੇ ਜੰਗ ਦੇ ਵਿੱਚ ਹਜੇ ਕਦੀ ਜੰਗ ਕਰਕੇ ਵੇਖਿਆ ਹੀ ਨਹੀਂ ਹੈ ਜੰਗ ਦੀਆਂ ਗੱਲਾਂ ਕਰਦੇ ਨੇ ਪਰ ਜੰਗ ਹੋਇਆ ਨਹੀਂ ਹੈ ਕਦੀ ਅਤੇ ਅਸੀਂ ਸਾਰੇ ਉਹਨਾਂ ਦੇ ਤੇਜ਼ ਪ੍ਰਤਾਪ ਤੋਂ ਡਰਦੇ ਹੋਏ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਤੇਜ਼ ਪ੍ਰਤਾਪ ਹੈ ਨਾ ਉਹ ਪ੍ਰਗਟ ਹੀ ਦਿਖਦਾ ਹੈ ਉਹਨਾਂ ਦੇ ਕੋਲ ਅਸੀਂ ਤਾਂ ਜਾ ਕੇ ਕੁਝ ਕਹਿ ਨਹੀਂ ਸਕਦੇ ਦਸਵੇਂ ਪਾਤਸ਼ਾਹ ਨੂੰ ਅਸੀਂ ਤਾਂ ਕੋਈ ਸਲਾਹ ਦੇ ਨਹੀਂ ਸਕਦੇ ਵੀ ਮਹਾਰਾਜ ਇਵੇਂ ਨਾ ਕਰੋ ਵੀ ਜਵਾਨੀ ਦੇ ਜੋਸ਼ ਦੇ ਵਿੱਚ ਐਵੇਂ ਪਹਾੜੀਆਂ ਨਾ ਵਿਗਾੜੋ ਨਾ ਵੀ ਤੁਹਾਡਾ ਲਹੂ ਤੱਤਾ ਹੈ ਕਹਿ ਦਿੰਦੇ ਨਾ ਅਜੇ ਵੀ ਬਜ਼ੁਰਗ ਜੇ ਕੋਈ ਨੌਜਵਾਨ ਕਿਸੇ ਗੱਲ ਤੋਂ ਥੋੜ੍ਹਾ ਗਰਮ ਹੋਣ ਉਹ ਕਹਿ ਦਿੰਦੇ ਵੀ ਜਵਾਨਾਂ ਤੇਰਾ ਜੇ ਖੂਨ ਗਰਮ ਹੈ ਅਤੇ ਮਸੰਦ ਜਿਹੜੇ ਹਨ ਇਹ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਸਮਰੱਥ ਜੇ ਸਮਝਦੇ ਹੁੰਦੇ ਤਾਂ ਇਹ ਗੱਲ ਨਾ ਕਹਿੰਦੇ ਵੀ ਮਹਾਰਾਜ ਹਜੇ ਨੌਜਵਾਨ ਨੇ ਤਾਂ ਇੱਦਾਂ ਕਰਦੇ ਨੇ ਮਾਤਾ ਜੀ ਮਹਾਰਾਜ ਨੇ ਜੰਗ ਹਜੇ ਹੁੰਦਾ ਵੇਖਿਆ ਨਹੀਂ ਕਦੀ ਜੇ ਜੰਗ ਵੇਖਿਆ ਹੁੰਦਾ ਨਾ ਤੁਸੀਂ ਤਾਂ ਵੇਖਿਆ ਏ ਕਰਤਾਰਪੁਰ ਵਾਲੇ ਜੰਗ ਦੇ ਵਿੱਚ ਤੁਸੀਂ ਉੱਥੇ ਹੀ ਸੀ
ਅਤੇ ਜਿਹੜੇ ਪਹਿਲੇ ਜੰਗ ਹੋਏ ਨੇ ਜਿਵੇਂ ਅੰਮ੍ਰਿਤਸਰ ਸਾਹਿਬ ਹੋਇਆ, ਜਿਵੇਂ ਮਹਾਰਾਜ ਹੋਇਆ ਮਾਲਵੇ 'ਚ, ਜਿਵੇਂ ਹਰਗੋਬਿੰਦਪੁਰੇ ਹੋਇਆ, ਉਹਨਾਂ ਬਾਰੇ ਵੀ ਤੁਸੀਂ ਆਪਣੀ ਸੱਸ ਮਾਤਾ ਮਾਤਾ ਨਾਨਕੀ ਜੀ ਦੇ ਕੋਲੋਂ ਸੁਣਿਆ ਹੀ ਹੈ ਨਾ ਸਾਰਾ ਕੁਝ, ਵੀ ਜਦੋਂ ਜੰਗ ਹੁੰਦੇ ਨੇ ਕਿੰਨਾ ਨੁਕਸਾਨ ਹੁੰਦਾ ਹੈ। ਇਸ ਕਰਕੇ ਗੁਰੂ ਮਹਾਰਾਜ ਸਾਹਿਬ ਜੀ ਨੂੰ ਤੁਸੀਂ ਸਮਝਾਓ, ਅਸੀਂ ਤਾਂ ਉਹਨਾਂ ਦਾ ਤੇਜ ਪ੍ਰਤਾਪ ਵੇਖ ਕਰਕੇ ਡਰ ਜਾਂਦੇ ਹਾਂ ਕੁਝ ਕਹਿਣ ਤੋਂ। ਅਨੁਸਾਰ ਸਮੀਪੀ ਹੋਈ, ਜਿਹੜੇ ਨੇੜੇ ਰਹਿਣ ਵਾਲੇ ਨੇ ਉਹ ਵੀ ਸਾਰੇ ਰੁੱਖ ਦੇ ਅਨੁਸਾਰ ਹੀ ਹੈ। ਜਿੰਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਹਰ ਵੇਲੇ ਹਾਜ਼ਰ ਰਹਿੰਦੇ ਨੇ ਮਹਾਰਾਜ ਦੇ ਹਜ਼ੂਰੀ ਸਿੱਖ ਮਾਤਾ ਜੀ, ਉਹ ਵੀ ਦਸਮ ਪਾਤਸ਼ਾਹ ਦੇ ਕਹਿੰਦੇ ਵੀ ਉਹ ਮਹਾਰਾਜ ਸਾਹਿਬ ਜੀ ਦੇ ਰੁੱਖ ਦੇ ਅਨੁਸਾਰ ਹੀ ਹੈ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਚਾਹੁੰਦੇ ਹਨ ਉਸੇ ਪ੍ਰਕਾਰ ਸਾਰੇ ਹਾਮੀ ਭਰ ਦਿੰਦੇ ਨੇ। ਮਹਾਰਾਜ ਸਾਹਿਬ ਜੀ ਨੂੰ ਕੋਈ ਰੋਕਦਾ ਟੋਕਦਾ ਨਹੀਂ ਹੈ। ਆਪ ਦਿਲਾਸਾ ਦੇ ਸਮਝਾਓ, ਤੇ ਤੁਹਾਡੇ ਕੋਲ ਅਸੀਂ ਤਾਂ ਆਏ ਹਾਂ ਮਾਤਾ ਜੀ, ਤੁਸੀਂ ਜਾ ਕੇ ਦਿਲਾਸਾ ਦਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਉਹਨਾਂ ਨੂੰ ਸਮਝਾਓ ਵੀ ਪੁੱਤਰ ਜੀ ਇਹ ਜਿਹੜੇ ਜੰਗ ਯੁੱਧ ਕਰਨੇ ਹੁੰਦੇ ਆ ਨਾ ਇਹ ਠੀਕ ਨਹੀਂ ਹਨ। ਕਿਰਪਤ ਸੋਜਨ ਬੈਣ ਬੈਰ ਵਢਾਵੋ, ਇਹ ਜਾਣ ਕਰਕੇ ਬਿਨਾਂ ਕਾਰਨ ਤੋਂ ਹੀ ਕਿਰਪਤ ਸੋ ਜਿਨ ਬੈਰ ਵਢਾਵੋ, ਇਹੋ ਜੀ ਮਾਤਾ ਜੀ ਤੁਸੀਂ ਸਿੱਖਿਆ ਦਿਓ ਆਪਣੇ ਪੁੱਤਰ ਨੂੰ, ਸਮਝਾਵੋ ਵੀ ਪਹਾੜੀ ਰਾਜਿਆਂ ਦੇ ਨਾਲ ਬੈਰ ਨਾ ਬਰੋ ਵਧਾਉਣ, ਕਿਸੇ ਤਰ੍ਹਾਂ ਦਾ ਬਖੇੜਾ ਨਾ ਖੜਾ ਕਰਨ। ਇਤਿਹਾਸਕ ਹੋਰ ਵੀ ਕਈ ਗੱਲਾਂ ਬਣਾ ਬਣਾ ਕੇ ਮਸੰਦਾ ਨੇ ਸ੍ਰੀ ਮਾਤਾ ਗੁਜਰੀ ਜੀ ਨੂੰ ਡਰਾਉਣ ਵਾਸਤੇ ਕਹੀਆਂ। ਤਰਾਸ ਉਪਾਏ, ਮਾਤਾ ਗੁਜਰੀ ਜੀ ਦੇ ਦਿਲ ਦੇ ਵਿੱਚ ਡਰ ਪੈਦਾ ਕਰ ਰਹੇ ਨੇ, ਡਰਾਉਂਦੇ ਵੀ ਮਾਤਾ ਜੀ ਜੇ ਜੰਗ ਹੋ ਗਿਆ ਤੇ ਬੜਾ ਔਖਾ ਹੋਵੇਗਾ। ਚਿੰਤਾ ਦੇ ਵਸ ਚਿਤਵਤ ਬਹੁ ਰਹੇ, ਬਹੁਤ ਤਰ੍ਹਾਂ ਦੀਆਂ ਵਿਚਾਰਾਂ ਇਹ ਮਸੰਦ ਕਰਦੇ ਨੇ ਤੇ ਮਾਤਾ ਜੀ ਨੂੰ ਡਰਾਉਂਦੇ ਹਨ। ਚਿੰਤਾ ਬਸ ਚਿਤਵਤ ਬਹੁ ਰਹੇ, ਜਦੋਂ ਮਸੰਦਾ ਨੇ ਡਰਾਇਆ ਤੇ ਮਾਤਾ ਜੀ ਵੀ ਚਿੰਤਾ ਬਸ ਹੋ ਗਏ ਵੀ ਗੱਲ ਤਾਂ ਠੀਕ ਹੈ ਮਸੰਦਾ ਦੀ। ਕਈ ਤਰ੍ਹਾਂ ਦੀਆਂ ਚਿਤਵਨੀਆਂ ਚਿਤਵ ਦੇ ਵਿਚਾਰਾਂ ਆਉਂਦੀਆਂ ਫੁਰਨੇ ਉੱਠਦੇ ਨੇ ਤੇ ਆਪਣੇ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਸੁਭਾਅ ਵੇਖ ਕੇ ਵੀ ਇਹ ਜੰਗ ਹੀ ਕਿਉਂ ਚਾਹੁੰਦੇ ਹਨ ਤੇ ਮਾਤਾ ਬਹੁਤ ਅਚਰਜ ਹੈਰਾਨ ਹੁੰਦੀ ਹੈ। ਇੱਕ ਦਿਨ ਬੈਠੀ ਆਏ ਸਮੀਪ, ਇੱਕ ਦਿਨ ਮਹਾਰਾਜ ਸਾਹਿਬ ਦੇ ਕੋਲ ਸਹਿਜ ਸੁਭਾਅ ਮਾਤਾ ਗੁਜਰੀ ਜੀ ਆ ਕੇ ਪਾਸ ਬੈਠ ਗਏ, ਜਿੱਥੇ ਗੁਰੂ ਕਲਗੀਧਰ ਮਹਾਰਾਜ ਕੁਝ ਸੂਰਮਿਆਂ ਕੁਝ ਸਿੱਖਾਂ ਦੇ ਸਮੇਤ ਬਿਰਾਜਮਾਨ ਹੋ ਰਹੇ ਸਨ ਘਰ ਦੇ ਵਿੱਚ। ਕਹਿਣ ਤੇ ਸੰਦ ਮਹੀਪ, ਇਹ ਗੱਲ ਕਹਿਣ ਵਾਸਤੇ ਵੀ ਰਾਜੇ ਭੀਮ ਚੰਦ ਨਾਲ ਸੰਧੀ ਕਰ ਲਈਏ, ਮੇਲ ਮਿਲਾਪ ਬਣਿਆ ਰਹੇ, ਇਹ ਹਿੱਤ ਦੀ ਸੰਧੀ ਦੀ ਗੱਲ ਕਹਿਣ ਲਈ ਮਾਤਾ ਗੁਜਰੀ ਜੀ ਬੈਠੇ। ਦੀਵਾਨ ਆਨੰਦ ਚੰਦ ਵੀ ਮਹਾਰਾਜ ਦੇ ਕੋਲ ਹੀ ਬੈਠਾ ਹੋਇਆ ਸੀ, ਮਾਮਾ ਕਿਰਪਾਲ ਚੰਦ ਵੀ ਹਜ਼ੂਰ ਸਤਿਗੁਰਾਂ ਦੇ ਕੋਲ ਹੈ, ਅਤੇ ਸੰਗੋ ਸ਼ਾਹ ਮਾਰੀ ਚੰਦ ਅਜੀਤ ਮਲ ਆਦਿਕ ਸੂਰਮੇ ਪੰਜੇ ਭਰਾ ਵੀ ਗੁਰੂ ਕਲਗੀਧਰ ਮਹਾਰਾਜ ਦੇ ਹਜ਼ੂਰ ਬੈਠੇ ਸਨ। ਹੋਰ ਕਿਰਪਾਲੂ ਸਤਿਗੁਰੂ ਮਹਾਰਾਜ ਜੀ ਦੇ ਕੋਲ ਕਿੰਨੇ ਹੀ ਸੇਵਕ ਸਿੱਖ ਬੈਠੇ ਨੇ ਹਜ਼ੂਰੀ 'ਚ ਸੇਵਾ ਕਰਨ ਵਾਲੇ, ਤੇ ਮਾਤਾ ਗੁਜਰੀ ਜੀ ਕਹਿਣ ਲੱਗੇ ਹੇ ਪੁੱਤਰ ਹੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸੁਣੋ ਮੇਰੀ ਮਾਂ ਦੀ ਗੱਲ, ਤੁਸੀਂ ਸਾਰੇ ਹੀ ਜਗਤ ਦੇ ਸਾਰੇ ਸੰਸਾਰ ਦੇ ਪੂਜਨੀਕ ਹੋ, ਸਾਰੇ ਹੀ ਤੁਹਾਡੀ ਪੂਜਾ ਕਰਦੇ, ਤੁਹਾਡਾ ਮਾਣ ਆਦਰ ਕਰਦੇ ਨੇ। ਜਿਵੇਂ ਦੂਜ ਦਾ ਜਦੋਂ ਚੰਦਰਮਾ ਦਿਖਦਾ ਏ ਤਾਂ ਵੇਖ ਕੇ ਲੋਕ ਉਹਨੂੰ ਨਿਵਦੇ, ਐਵੇਂ ਤੁਹਾਡੇ ਅੱਗੇ ਸਾਰਾ ਜਗਤ ਨਿਵਦਾ ਝੁਕਦਾ ਹੈ, ਸਭ ਜਗਤ ਦੇ ਲੋਕ ਤੁਹਾਨੂੰ ਪੂਜਦੇ ਮੰਨਦੇ ਹਨ, ਤੇ ਇਸ ਕਰਕੇ ਲੱਖ ਨਿਜ ਦਾਸ ਬਣੋ ਸੁਖਦਾਈ, ਵੀ ਮਹਾਰਾਜ ਤੁਸੀਂ ਸਾਰਿਆਂ ਨੂੰ ਆਪਣੇ ਦਾਸ ਜਾਣ ਕਰਕੇ ਹੀ ਉਹਨਾਂ ਦੇ ਲਈ ਸੁਖਦਾਈ ਬਣੋ, ਕਿਸੇ ਨਾਲ ਵੈਰ ਵਿਰੋਧ ਨਾ ਕਰੋ। ਇਸ਼ਾਰਾ ਇਹ ਸੀ ਵੀ ਮਹਾਰਾਜ ਪਹਾੜੀ ਰਾਜੇ ਵੀ ਆਪਣੇ ਸੇਵਕ ਹੀ ਜਾਣੋ, ਉਹਨਾਂ ਦੇ ਨਾਲ ਵੀ ਸੁਖਦਾਈ ਪ੍ਰੀਤ ਬਣਾ ਕੇ ਰੱਖੋ। ਮਨ ਭਾਉਂਦੀਆਂ ਖੁਸ਼ੀਆਂ ਮਹਾਰਾਜ ਦਿਓ, ਜਿਹੜਾ ਵੀ ਤੁਹਾਡੇ ਕੋਲ ਆਵੇ ਤੁਸੀਂ ਸਾਰਿਆਂ ਦੇ ਸਾਂਝੇ ਹੋ, ਮਨ ਭਾਉਂਦੀਆਂ ਖੁਸ਼ੀਆਂ ਦੇਵੋ ਸਭ ਦੇ ਤਾਈ। ਤੇ ਨਾਲ ਹੀ ਮਾਤਾ ਜੀ ਕਹਿਣ ਲੱਗੇ
अपरन ते अधकाए गरेशू भी जिन्हें भी महाराज राजे हन पहाड़ी उन्हां सारयां दे नालों जिहड़ा भीम चंद राजा है ये अधक है ये वड्डा है प्रतापी राजा है क्योंकि ये पहाड़ी राजा भीम चंद हमेशा ही साढ़े पास ही वसदा है। आनंदपुर तो बिलासपुर किन्नी क दूर है, आनंदपुर ते बिलासपुर ये दोवें सांझे ही हैं, नेड़े नेड़े ने। इस करके हे पुत्र जी सारे राजयां वर्गा राजा ना जाणो भीम चंद नूं, ये सारयां तों वड्डा है ते सब तों वड्डी गल ये है वी ये अपने नेड़े वसदा है। बाकी आ जिहड़ियां वस्तुआं लैणियां देणियां ये तां अच्छी चंगी गल ही हुंदी है, ये लैणा देना ये तां जिहड़े गवांढ विच रहिंदे होण एक दूसरे नूं कोई वस्तु लै ली कोई दे दित्ती है तां कोई बुराई वाली गल नहीं है। जिहड़े अपने कोल कोल पास पास रहिंदे होण कई वार चित दी इच्छा अनुसार कोई ना कोई वस्तु एक दूसरे को मंग ही लई दी है ना, फिर की होया जे पहाड़ियां ने हाथ ही मंग लिया। महाराज जिहड़े कोल रहिंदे होण आंढ गवांढ एक दूजे नूं चीज देनी ही पैंदी है। जिन्हां पहाड़ियां नाल महाराज संधि मेल मिलाप दे विच ही बहुता वड्डा आनंद है अपने वास्ते। दसो तुसीं उन्हां नूं अपने क्यों भयानक शत्रु बड़े वड्डे वैरी क्यों बनाउणा चाहुंदे हो? भीम चंद नाल मेल मिलाप करन विच आनंद है क्योंकि अपने कोल रहिंदा, जे आसी मंगदा है तां दे दिओ, पर तुसीं तां उहदे नाल वैर क्यों करना चाहुंदे हो? तिन्हों बनावो शत्रु कराला, उन्हां नूं महाराज तुसीं अपने वड्डे वैरी क्यों बना रहे हो जिहड़े पास वसदे ने? क्योंकि जे तुसीं उन्हां नूं अपने शत्रु बनाओगे, नेड़े नेड़े रहिंदे हैं ते महाराज नेड़े रहण करके किसे भी वेले जंग हो सकदा है, झगड़ा होर वध सकदा है। रात दिन बहुत भारी बखाद झगड़ा कलेश पिया रहिंदा है भी नेड़े नेड़े रहण वालियां दी जदों दुश्मनी होवे की पता है भी कदों डांग सोटा खड़क जे कदों जंग हो जावे। ते नाले ये भी पुत्र जी वेखो भी जे भीम चंद नाल अपना जंग हो भी गया ते जंग दे विच उहना पहाड़ी राजयां दा की विगड़ जाऊगा, उहना दा की नुकसान होना है? संगतां दे तुहाडियां चार शफेरों जो आउंदियां ने उह डर मन्नणगियां भी गुरु महाराज तां आनंदपुर जंग कर रहे ने, उह डरदे होए आनंदपुर नहीं आउणगे। जंग दे युद्ध दे डर करके चार शफेरे दियां संगतां तुहाडे तिकर पहुँच नहीं सकणगियां आनंदपुर साहिब। ते जदों वेखो विचार के ऐ पुत्तर जी हे महाराज गुरु गोबिंद सिंह जी, मैं मां दी गल सोच के वेखो जदों संगत तुहाडे पास नहीं आवेगी तां अड़क है कार, जिहड़ी कार भेटा है जो दसवंध आउंदा है उहदे विच रोग पै जाएगी, धन चढ़ावा नहीं आवेगा गुरु घर विच। ते बाकी उधर पहाड़ियां दी गल वेख करिए तां इह ना समझो भी भीम चंद कल्ला ही है, इह पुत्तर जी पहाड़ी राजे सारे एक ही हन। जदों तुहाडे नाल भीम चंद लड़न वास्ते आया तां सारयां ने इकट्ठे हो जाणा है। ते ए जे जंग होवे जे झगड़ा बखेड़ा होवे तां माता गुजरी जी कहिंदे तां अच्छी गल नहीं है, तां चंगी गल नहीं है जे साडा पहाड़ी राजयां नाल जंग युद्ध हुंदा है। इस करके माता जी कहिंदे हे सुत हे पुत्र जी सदा शांत चित बंशे, तुसी सदा ही शांति ही चाहो, तू सदा चित दे विच यही इच्छा रखो भी मेल मिलाप ही रखो, बस पूजा कराई जाओ। क्योंकि माता जी चाहते हैं भी महाराज शांत बैठे रहन, संगत आउंदियां रहन, पूजा होंदी रहे, क्योंकि मसंदा ने माता जी नूं डराया सी ना, ते साध संगत जे गुरु गोबिंद सिंह महाराज भी चाहते तां शांति दे नाल बैठे होए अनेकां ही पुरखां कोलों अपनी पूजा प्रतिष्ठा कराउंदे रहिंदे, पर गुरु कलगीधर महाराज अपनी पूजा कराउण जां चढ़ावा खाण खवाउण थोड़ा आए सन। सतगुरु महाराज तां
ਅਣਖ ਗੈਰਤ ਭਰਨ ਆਏ ਸਨ ਉਹਨਾਂ ਲੋਕਾਂ ਦੇ ਵਿੱਚ ਜਿਹੜੇ ਗੁਲਾਮ ਹੋ ਗਏ ਸੀ ਮਾਨਸਿਕ ਤੌਰ 'ਤੇ, ਜਿਹੜੇ ਸੋਚਦੇ ਹੀ ਨਹੀਂ ਸਨ ਕਦੀ ਵੀ ਅਸੀਂ ਇਹਨਾਂ ਰਾਜੇ ਲੋਕਾਂ ਦੇ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਛਾਤੀ ਚੌੜੀ ਕਰਕੇ ਖਲੋ ਸਕਦੇ ਹਾਂ। ਅਣਖ ਗੈਰਤ ਦੀ ਜ਼ਿੰਦਗੀ ਕੀ ਹੁੰਦੀ ਆ, ਇਹ ਹਿੰਦੁਸਤਾਨ ਦੇ ਲੋਕਾਂ ਨੂੰ ਭੁੱਲ ਹੀ ਗਈ ਸੀ। ਕਦੀ ਅਣਖ ਗੈਰਤ ਦਾ ਸੁਪਨਾ ਵੀ ਨਹੀਂ ਸੀ ਇਹਨਾਂ ਲੋਕਾਂ ਨੂੰ ਆਉਂਦਾ। ਜੇ ਮਹਾਰਾਜ ਸਾਹਿਬ ਵੀ ਸ਼ਾਂਤੀ ਨਾਲ ਹੀ ਪੂਜਾ ਕਰਾਉਣ ਤੀਕਰ ਸੀਮਤ ਰਹਿੰਦੇ ਤਾਂ ਇਹ ਲੋਕ ਗੁਲਾਮ ਹੀ ਹੋਣੇ ਸਨ। ਪਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਇਹਨਾਂ ਦੇ ਗਲੋਂ ਗੁਲਾਮੀ ਲਾਉਣ ਵਾਸਤੇ, ਸੂਰਮਤਾਈ ਭਰਨ ਵਾਸਤੇ ਹੀ ਜੰਗ ਯੁੱਧ ਦੀ ਤਿਆਰੀ ਕੀਤੀ ਹੈ। ਮਾਤਾ ਗੁਜਰੀ ਜੀ ਕਹਿੰਦੇ, ਹੇ ਪੁੱਤਰ ਸ਼ਾਂਤੀ ਰੱਖੋ, ਮਲਾਪ ਰੱਖੋ, ਚਿੱਤ ਦੇ ਵਿੱਚ ਸ਼ਾਂਤੀ ਵਾਲੀ ਵਿਚਾਰਧਾਰਾ ਕਾਇਮ ਕਰੋ। ਜਿਹੜਾ ਤੁਹਾਡਾ ਸੇਵਕ ਬਣ ਕੇ ਆਉਂਦਾ ਉਹਨਾਂ ਦਾ ਉਧਾਰ ਕਰੋ ਬੈਠੇ ਹੋਏ ਤਖਤ ਤੇ। ਵੇਖੋ ਚੌਵਾਂ ਦਿਸ਼ਾਵਾਂ ਤੋਂ ਹਜ਼ਾਰਾਂ ਹੀ ਸਿੱਖ ਸੇਵਕ ਚੱਲ ਕੇ ਆਉਂਦੇ ਹਨ ਅਨੰਦਪੁਰ ਸਾਹਿਬ, ਤੇ ਮੇਰੇ ਅਨੁਸਾਰ ਤਾਂ ਮਾਤਾ ਜੀ ਕਹਿੰਦੇ ਇਹੀ ਗੱਲ ਉਚਿਤ ਹੈ ਵੀ ਇਹ ਜੋ ਪਹਾੜੀ ਰਾਜੇ ਨੇ ਇਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਰਾਜਾ ਜੋ ਭੀਮ ਚੰਦ ਹੈ, ਇਹਦੇ ਨਾਲ ਸੰਧੀ ਹੀ ਕਰਕੇ ਰੱਖੀਏ। ਫਿਰ ਇਹ ਵੀ ਵੇਖੋ, ਮਾਤਾ ਕਹਿੰਦੀ ਹੇ ਪੁੱਤਰ ਜੀ, ਹੇ ਗੁਰੂ ਗੋਬਿੰਦ ਸਿੰਘ ਜੀ, ਜੇ ਜੰਗ ਤੁਸੀਂ ਇਹਨਾਂ ਨਾਲ ਕਰ ਵੀ ਲਿਆ ਤਾਂ ਇਹਨਾਂ ਪਹਾੜੀ ਰਾਜਿਆਂ ਦੇ ਨਾਲ ਬਰਾਬਰੀ ਕਿਵੇਂ ਕਰੋਗੇ ਜੰਗ ਵਿੱਚ? ਕਿਉਂਕਿ ਜਿੰਨੇ ਵੀ ਇਹ ਪਹਾੜੀ ਰਾਜੇ ਹਨ ਤੇ ਜਿੰਨਾ ਕਿ ਇਹਨਾਂ ਦਾ ਪਹਾੜਾਂ ਦੇ ਇਲਾਕਿਆਂ ਦੇ ਵਿੱਚ ਰਾਜ ਹੈ, ਇਹ ਸਾਰੇ ਪਹਾੜੀ ਰਾਜਿਆਂ ਦਾ ਰਾਜ ਹੈ ਇਹਨਾਂ ਪਹਾੜਾਂ 'ਚ, ਤੇ ਉਹਨਾਂ ਨੂੰ ਤੇ ਕੁਝ ਕਦੇ ਕਹਿੰਦੇ ਵੀ ਲੋੜ ਨਹੀਂ ਹੈ ਕਮਾਈ ਕਰਨ ਦੀ, ਜਿੰਨੀ ਵੀ ਰਿਆਸਤ ਹੈ ਉਹਨਾਂ ਕੋਲੋਂ ਟੈਕਸ ਦੇ ਰੂਪ ਦੇ ਵਿੱਚ, ਜਜੀਏ ਦੇ ਰੂਪ ਦੇ ਵਿੱਚ ਕਹਿੰਦੇ ਭਾਰੀ ਧਨ ਲੈਂਦੇ ਹਨ। ਤੁਹਾਡੀਆਂ ਸੰਗਤਾਂ ਹੁਣ ਹਟ ਗਈਆਂ ਤਾਂ ਇੱਥੇ ਚੜਾਵਾ ਬੰਦ ਹੋ ਜਾਏਗਾ, ਪਰ ਪਹਾੜੀ ਰਾਜਿਆਂ ਨੂੰ ਕੀ ਪੁੱਤਰ ਜੀ ਫਰਕ ਪੈਣਾ ਹੈ, ਉਹਨਾਂ 'ਤੇ ਟੈਕਸ ਗਰਾ ਹੀ ਲੈਣਾ ਹੈ ਆਪਣੀ ਰਿਆਸਤ ਦੇ ਵਿੱਚ। ਫਿਰ ਉਹਨਾਂ ਦੇ ਨਾਲ ਵੇਖੋ ਵੀ ਫੌਜ ਕਿੰਨੀ ਹੈ, ਕਿੰਨੇ ਸੂਰਮੇ ਰਹਿੰਦੇ ਹਨ ਜਿਨ੍ਹਾਂ ਦਾ ਪੁਸ਼ਤੈਨੀ ਕੰਮ ਹੈ ਜੰਗ ਯੁੱਧ ਕਰਨਾ, ਜਿਨ੍ਹਾਂ ਦੇ ਵੱਡੇ ਵਡੇਰੇ ਵੀ ਜੰਗ ਯੁੱਧ ਕਰਦੇ ਰਹੇ, ਜਿਨ੍ਹਾਂ ਰਾਜਪੂਤਾਂ ਨੇ ਜੰਗਾਂ ਯੁੱਧਾਂ ਦੇ ਵਿੱਚ ਲੜਦਿਆਂ ਮਰਦਿਆਂ ਹੀ ਬਹੁਤ ਸਮਾਂ ਆਪਣਾ ਬਤੀਤ ਕੀਤਾ ਹੈ। ਦੱਸੋ ਪੁੱਤਰ ਜੀ, ਜੇ ਜੰਗ ਹੋ ਗਿਆ ਤਾਂ ਉਹਨਾਂ ਦੇ ਨਾਲ ਤੁਸੀਂ ਕਿਵੇਂ ਬਰਾਬਰੀ ਕਰ ਸਕੋਗੇ? ਇੱਕ ਪਾਸੇ ਮਾਤਾ ਜੀ ਕਹਿੰਦੇ ਪਹਾੜੀਆਂ ਦੀ ਅਣਗਿਣਤ ਫੌਜ ਹੈ, ਤੇ ਦੂਜੇ ਪਾਸੇ ਹੇ ਪੁੱਤਰ ਜੀ, ਹੇ ਲਾਲ ਜੀ, ਤੁਸੀਂ ਆਪਣੀ ਫੌਜ ਵੀ ਵੇਖੋ ਵੀ ਤੁਹਾਡੀ ਫੌਜ ਕਿੰਨੀ ਕੁ ਹੈ। ਤੇ ਜਦੋਂ ਘਮਸਾਣ ਦਾ ਯੁੱਧ ਮੱਚ ਗਿਆ, ਜਦੋਂ ਰਣ ਦੇ ਵਿੱਚ ਰਣ ਤੱਤੇ 'ਚ ਲੋਹਾ ਖੜਕਿਆ, ਫਿਰ ਵੈਰੀ ਨੂੰ ਕਿਵੇਂ ਜੰਗ ਦੇ ਵਿੱਚ ਰੋਕੋਗੇ, ਕਿਵੇਂ ਉਹਨਾਂ ਦਾ ਟਾਕਰਾ, ਕਿਵੇਂ ਉਹਨਾਂ ਦਾ ਸਾਹਮਣਾ ਕਰੋਗੇ? ਤੁਹਾਡੀ ਫੌਜ ਥੋੜ੍ਹੀ ਹੈ। ਅਤੇ ਮਾਤਾ ਜੀ ਕਹਿੰਦੇ ਮਹਾਰਾਜ ਨੂੰ ਵੀ ਗੁਰੂ ਜੀ ਵੇਖੋ, ਤੁਹਾਡੀ ਇਹ ਜੰਗ ਯੁੱਧ ਵਾਲੀ ਰੁਚੀ ਵੇਖ ਵੇਖ ਕੇ ਜਿੰਨੇ ਵੀ ਗੁਰੂ ਘਰ ਦੇ ਪ੍ਰਬੰਧਕ ਨੇ, ਜਿੰਨੇ ਵੀ ਮਸੰਦ ਹਨ, ਸੰਗਤਾਂ ਨੂੰ ਲਿਆਉਂਦੇ ਜਿਹੜੇ ਕਾਰ ਭੇਟਾ ਜਿਹੜੇ ਲਿਆਉਂਦੇ ਨੇ, ਜੋ ਗੋਲਕਾਂ ਗਿਣਦੇ ਚੜਾਵਾ ਇਕੱਠਾ ਕਰਦੇ ਹਨ, ਉਹ ਮਸੰਦ ਵੇਖ ਵੇਖ ਕੇ ਤੁਹਾਡੀ ਕਿਰਿਆ ਦੇ ਤਾਈਂ, ਤੁਹਾਡੇ ਤੋਂ ਤਾਂ ਮਹਾਰਾਜ ਉਹ ਡਰਦੇ ਹੋਏ ਕਹਿੰਦੇ ਨਹੀਂ ਹਨ ਕੁਝ, ਪਰ ਮੈਨੂੰ ਆਇਆ ਕੇ ਕਹਿੰਦੇ ਨੇ ਵੀ ਮਾਤਾ ਜੀ ਗੁਰੂ ਜੀ ਨੂੰ ਸਮਝਾਵੋ। ਇਸ ਕਰਕੇ ਹੇ ਪੁੱਤਰ ਜੀ, ਮੈਂ ਮਾਂ ਤੁਹਾਨੂੰ ਇਹੀ ਕਹਿੰਦੀ ਹਾਂ ਵੀ ਇਹ ਅੱਛੀ ਗੱਲ ਹੈ ਜਿਹੜੀ ਸ਼ਾਂਤੀ ਰੱਖਣੀ ਹੈ, ਤੁਸੀਂ ਆਪਣੇ ਦਿਲ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਵਿਚਾਰ ਲਵੋ, ਅਤੇ ਜਿਹੜੀ ਜੰਗ ਯੁੱਧ ਵਾਲੀ ਤੁਹਾਡੀ ਵਿਚਾਰਧਾਰਾ ਇਹਨੂੰ ਦੂਰ ਕਰ ਦਿਓ, ਜੰਗ ਕਰਨਾ ਲੜਾਈ ਕਰਨ ਦਾ ਖਿਆਲ ਛੱਡ ਕੇ ਅਤੇ ਸ਼ਾਂਤੀ ਵਾਲੀ ਗੱਲ ਹੈ ਪੁੱਤਰ ਜੀ ਤੁਸੀਂ ਵਿਚਾਰੋ, ਆਪਣੇ ਮਨ ਵਿੱਚ ਧਾਰੋ। ਗੁਰੂ ਕਲਗੀਧਰ ਮਹਾਰਾਜ ਨੇ ਜਦੋਂ ਆਪਣੇ ਕੰਨਾਂ ਦੇ ਵਿੱਚ ਆਪਣੀ ਜਨਨੀ ਆਪਣੀ ਮਾਤਾ ਸ਼੍ਰੀ ਗੁਜਰੀ ਜੀ ਦੇ ਐਸੇ ਬਚਨ ਸੁਣੇ, ਜੋ ਮਸੰਦਾ ਨੇ ਮਾਤਾ ਜੀ ਨੂੰ ਡਰਾਇਆ ਹੋਇਆ ਸੀ, ਮਸੰਦਾ ਦੀ ਪ੍ਰੇਰੀ ਹੋਈ ਮਾਤਾ ਨੇ ਜਦੋਂ ਕਿਹਾ
जो गुरु कलगीधर महाराज करुणा दे रहमत दे मेहरबानगी दे तां घर ही हन। जिस गुरु गोबिंद सिंह महाराज नूं किसे दा भय नहीं है, किसे दा डर नहीं मानदे, जो दसम पातशाह महाराज साहब जी कहन लगे, माता जी सुनना करो, जिहड़ा साडा जन्म होया है ना संसार दे विच, जो साडा संसार विच आउणा होया है, असी जन्म ही कहिंदे लै के इस संसार दे विच तां आए हां वी जिहड़े दुष्ट लोग हन उहनां नूं तिखी तेग दी खंडे दी धार विखावांगा, उन्हां दुष्टां दा सोधा लाउण वास्ते ही महाराज कहिंदे माता जी मैं प्रगट होया संसार विच। ते फिर महाराज साहब जी कहिंदे माता जी जंग करना कदी माड़ा नहीं हुंदा, जंग तां इदां उत्तम है जिवें सनातनी कहिंदे ना वी गंगा दी धारा उत्तम है, वी गंगा नदी दे विच इशनान करन दे नाल पवित्र हो जाईदा। महाराज साहब कहिंदे गुरु घर दी गंगा यही है जिहड़ा जंग है, ते जिहड़ी जंग होना है मानो भी गंगा दे नालों भी पवित्र धारा वह रही है। ते मैं महाराज कहिंदे भी ये जंग दी धारा दे नाल मैं ये जंग युद्ध दी गंगा दे नाल अपने सेवकां दा अपने सिखां दा उधार करांगा, इन्हां लोकां दी मैं कल्याण करांगा, इन गरीब सिखन को देओ पातशाही, इन्हां गरीबां नूं पातशाही देवांगा जिन्हां दा कोई परछावा नहीं अपने नेड़े पैण दिंदा। ते रही गल इन्हां पहाड़ी लोकां दी, माता जी करहे कुटलता, जिहड़े कुटलता करनगे ना गुरु घर दे नाल वल छल करनगे, ते जिन्हां नूं हंकार दा नशा च सिर चढ़ के बोलदा है ਉਹਨਾਂ ਦੀ ਗੱਲ ਅਸੀਂ ਕਦੀ ਵੀ ਨਹੀਂ ਮੰਨਦੇ ਅਤੇ ਨਾ ਮੰਨਾਂਗੇ, ਨਾ ਹੰਕਾਰੀਆਂ ਦੇ ਆਖੇ ਤਾਂ ਅਸੀਂ ਕਦੀ ਨਹੀਂ ਲੱਗਦੇ। ਸੋ ਨਹਿ ਲਖੇ ਕੇ ਆਪਣ ਸਮਾਨੀ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮਾਤਾ ਜੀ ਇਹ ਪਹਾੜੀ ਰਾਜਿਆਂ ਨੂੰ ਇੰਨਾ ਹੰਕਾਰ ਹੈ ਵੀ ਇਹ ਤਾਂ ਆਪਣੇ ਬਰਾਬਰ ਦਾ ਕਿਸੇ ਨੂੰ ਜਾਣਦੇ ਹੀ ਨਹੀਂ ਹੈ, ਆਪਣੇ ਆਪ ਨੂੰ ਸਮਝਦੇ ਹੈ ਵੀ ਅਸੀਂ ਪਤਾ ਨਹੀਂ ਕਿੱਡੇ ਕੁ ਵੱਡੇ ਹਾਂ, ਬਾਕੀ ਸਾਰਿਆਂ ਨੂੰ ਆਪਣੇ ਪੈਰਾਂ ਦੇ ਹੇਠਾਂ ਦਲਣਾ ਮਲਣਾ, ਇਹੀ ਇਹਨਾਂ ਦੀ ਸੋਚ ਹੈ ਵੀ ਬਾਕੀ ਸਾਡੇ ਸਾਰੇ ਪੈਰਾਂ ਦੇ ਥੱਲੇ ਕਹਿੰਦੇ ਵੀ ਦਲੀ ਦੇ ਮਲੀ ਦੇ ਰਹਿਣ, ਸਦਾ ਹੀ ਸਾਡੇ ਦਬਾਅ ਹੇਠ ਰਹਿਣ। ਇਹ ਪਹਾੜੀ ਲੋਕ ਜਿਹੜੇ ਇੰਨੇ ਹੰਕਾਰੀ ਨੇ, ਜਿਹੜੇ ਕਿਸੇ ਨੂੰ ਆਪਣੇ ਬਰਾਬਰ ਸਮਝਦੇ ਹੀ ਨਹੀਂ ਹਨ। ਮਹਾਰਾਜ ਕਹਿੰਦੇ ਮੈਂ ਹੰਕਾਰ ਤੋੜ ਨਹੀਂ ਆਇਆ ਇਹਨਾਂ ਦਾ, ਮੈਂ ਇਹਨਾਂ ਦਾ ਜੰਗ ਦੇ ਵਿੱਚ ਅਪਮਾਨ ਕਰਾਂਗਾ, ਨਿਰਾਦਰ ਕਰਾਂਗਾ, ਇਹਨਾਂ ਨੂੰ ਵਿਖਾ ਦੇਵਾਂਗਾ ਵੀ ਤੁਸੀਂ ਜਿਹੜਾ ਹੰਕਾਰ ਚੱਕੀ ਫਿਰਦੇ ਹੋ, ਤੁਸੀਂ ਬਹੁਤੇ ਵੱਡੇ ਨਹੀਂ ਹੋ, ਪਰਮੇਸ਼ਰ ਦੀ ਸ਼ਕਤੀ ਅੱਗੇ ਤੁਸੀਂ ਤੁਸ਼ ਹੋ, ਮਾਲਕ ਦੀ ਸ਼ਕਤੀ ਅੱਗੇ ਤੁਹਾਡੀ ਕਹਿੰਦੇ ਵੀ ਕਿਣਕੇ ਜਿੰਨੀ ਵੀ ਕੀਮਤ ਨਹੀਂ ਹੈ ਮਾਲਕ ਦੇ ਦਾਰੇ ਅੱਗੇ, ਐਸੇ ਹੰਕਾਰੀਆਂ ਦਾ ਮੈਂ ਅਪਮਾਨ ਕਰਾਂ ਜਾਂ ਜੰਗ ਦੇ ਅੰਦਰ। ਅਤੇ ਨਾਲ ਹੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਮਾਤਾ ਜੀ ਨਹੀਂ ਦੂਰ ਕੋ ਬਨਹਿ ਵਿਰੋਧੀ, ਬਾਕੀ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਵੀ ਸਾਰੇ ਰਾਜੇ ਇਕੱਠੇ ਹੋ ਜਾਂਦੇ ਹੈ, ਇਹ ਗੱਲ ਠੀਕ ਨਹੀਂ, ਜਿਹੜੇ ਦੂਰ ਰਹਿੰਦੇ ਨੇ ਉਹ ਵਿਰੋਧੀ ਨਹੀਂ ਬਣਦੇ ਹੁੰਦੇ, ਵੇਖੋ ਆਸਾਮ ਕਿੰਨੀ ਦੂਰ ਹੈ ਅਤੇ ਉੱਥੋਂ ਦਾ ਰਾਜਾ ਤਾਂ ਸਗੋਂ ਗੁਰੂ ਘਰ ਦਾ ਪ੍ਰੇਮੀ ਹੈ। ਉਹਨਾਂ ਦੇ ਮਨ ਦੇ ਵਿੱਚ ਤਾਂ ਸਗੋਂ ਗੁਰੂ ਘਰ ਦੇ ਪ੍ਰਤੀ ਸ਼ਰਧਾ ਹੈ, ਜਿਹੜੇ ਦੂਰ ਦੇ ਨੇ ਨਾ ਸਗੋਂ ਵਿਰੋਧੀ ਨਹੀਂ ਨੇ, ਜਿਨ੍ਹਾਂ ਦੀ ਬੁੱਧੀ ਦੇ ਵਿੱਚ ਗੁਰੂ ਸਾਹਿਬ ਜੀ ਦੀ ਸ਼ਰਧਾ ਟਿੱਕੀ ਹੋਈ ਆ, ਗੁਰੂ ਨਾਨਕ ਸਾਹਿਬ ਦੇ ਘਰ ਦਾ ਪ੍ਰੇਮ ਹੈ। ਇਹ ਜਿਹੜੇ ਆਪਣੇ ਕੋਲ ਰਹਿੰਦੇ ਨੇ ਨਾ ਭੀਮ ਚੰਦ ਵਰਗੇ, ਇਹ ਸਗੋਂ ਬੇਸਮਝ ਹਨ, ਇਹਨਾਂ ਨੂੰ ਹੀ ਕਹਿੰਦੇ ਵੀ ਸ਼ੁੱਧ ਨਹੀਂ ਆ, ਇਹਨਾਂ ਨੂੰ ਹੀ ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਦੀ ਵਡਿਆਈ ਦੀ ਮਹਾਨਤਾ ਦੀ ਸਮਝ ਨਹੀਂ ਹੈ। ਮਾਤਾ ਜੀ ਇਹ ਹੰਕਾਰ ਧਾਰਨ ਕੀਤਾ ਹੈ ਇਹਨਾਂ ਨੇ, ਦਿਲ ਦੇ ਵਿੱਚ ਹੰਕਾਰ ਹੈ, ਇਸ ਕਰਕੇ ਇਹਨਾਂ ਨੂੰ ਕੋਈ ਬੋਧ ਨਹੀਂ ਹੈ ਅਗਿਆਨੀਆਂ ਨੂੰ। ਬਾਕੀ ਜਦੋਂ ਹੇਮਕੁੰਟ ਪਰਬਤ ਦੇ ਵਿੱਚ ਜਦੋਂ ਅਸੀਂ ਤਪੱਸਿਆ ਕਰਦੇ ਸੀ, ਇਹ ਵਿਦਕਲਤ ਤਪੱਸਿਆ ਭਇਓ ਦੁਆ, ਤੇ ਇਹ ਗੁਰੂ ਭੋਏ ਗਏ ਹੋ, ਜਦੋਂ ਬੰਦਗੀ ਕਰਦੇ ਹਾਂ ਰੱਬ ਵਿੱਚ ਲੀਨ ਹੋ ਗਏ ਉੱਥੇ, ਦਸਮ ਪਾਤਸ਼ਾਹ ਕਹਿੰਦੇ ਸਾਰੇ ਜਗਤ ਦਾ ਜਿਹੜਾ ਰਚਣਹਾਰ ਪਰਮੇਸ਼ਰ ਹੈ ਮਾਤਾ ਜੀ, ਸਾਨੂੰ ਬੰਦਗੀ ਕਰਦੇ ਹਾਂ ਉਸ ਵਾਹਿਗੁਰੂ ਨੇ ਆਪਣੇ ਹਜ਼ੂਰ ਸੱਦ ਲਿਆ।
महाराज ने हुक्म कीता मैं अपना सुध तोहे नवाजा पंस परचुर करबे कह साजा जाए तहां ते धर्म चलावन कबुद्ध कर्म ते लोक हटावन। इतना अपना पुत्र बना के हुक्म कीता सी सानू महाराज ने परमेश्वर ने भी संसार दे विच जा करके जेड़े दुष्ट हन जिन्हां दे मन विच अज्ञान है जेड़े लोकां नू दुख दिंदे ने जेड़े हंकार करदे ने उन्हां दा सोधा लाओ उन्हां दा नाश करो। ये हुक्म सानू अकाल पुरख वल्लों होया है। इस करके माता जी मैं दंड देन वास्ते इन्हां नू खखंड बिहंडंग खल दल खंडंग आतरण मंडंग बर भंडंग पुज दंदे अखंडंग तेज प्रचंडंग जोत अमंडंग भान प्रभंग सुख संता करणंग दुर्मत दरणंग किलबख हरणंग या शरणंग जय जय जग कारण सृष्टि उबारण मम प्रतपारण जय तेगंग। महाराज जी कहिंदे भी खल खंड ख्याल इन्हां मूर्खां दे मन दे ख्याल जेडे ने ना हंकारियां दे भी सानू कोई नवा नहीं सकदा इन्हां हंकारियां दी बुद्ध दे हंकार नू नाश करना है इन्हां दुष्टां नू सोधा लाउण वास्ते ही मैं परमेश्वर दे हुक्म नाल आया हां संसार विच। माता जी ये जेडे दुष्ट ने भैड़ी मत वाले पहाड़ी राजे सानू दबाया चाहुंदे ने साडे दे दबका मार के सानू अपने अगरे निवाया चाहुंदे हन। महाराज जी कहन लगे माता जी जेड़े साडी पूजा करदे ने ना तुसी कहिंदे भी ओ डरदे आउणगे नहीं जेड़े गुरु नानक साहिब दी साडी पूजा करदे साडा हुक्म मनदे ने साडा उपदेश कमाउंदे ने उन्हां दे असी रखवाले आ हर तरां उन्हां दी रखिया करांगे उन्हां वास्ते तां रब अगे बेनतियां करदे आ भी सेवक सिख सवे करतारा सुखी बसे मोरो परवारा सेवक सिख सबे करतारा उन्हां दी तां अरदासां करदे हैं भी ये सदा सुखी वसन असी रखवाले हाँ उन्हां दे। माता जी अपने सेवकां नूं इस लोक विच भी ते परलोक विच भी असी सुखां विच रखांगे पर जेड़े तरह तरह करके साडे नाल बरियाई करनगे जेड़े गुरु घर दे नाल वैर विरोध करनगे उन्हां दे नाल तां असीं फिर लड़ाई जरूर करांगे जंग करन वल्लों पैर पछां नहीं हटावांगे। हाँ फिर पढ़ो इस जग बढ़ दे संकट ताही इस जगत दे विच तां महाराज साहिब कहिंदे भी गुरु घर दे विरोधियां नूं संकट विच पावांगे इत्थे तां ओह दुखी होणगे मुसीबतां झलणगे ही ते जदों माता जी ओह मरनगे ना ते उदों भी नरकां दे विच ही जा के गल सड़नगे उहनां दा इत्थे भी भला नहीं ते अगे भी कदी सुख नहीं मिलेगा। ਇਹ ਗੱਲ ਤੁਹਾਨੂੰ ਸਪਸ਼ਟ ਮਹਾਰਾਜ ਕਹਿੰਦੇ ਅਸੀਂ ਕਹਿ ਦਿੰਦੇ ਹਾਂ ਵੀ ਜੇ ਭੀਮ ਚੰਦ ਨੇ ਟਾਲਾ ਨਾ ਨਾ ਕੀਤਾ ਜੇ ਉਹ ਆਪਣਾ ਹੰਕਾਰ ਵਿਖਾਉਣ ਵੱਲੋਂ ਪਛਾਹ ਨਾ ਹਟਿਆ ਜੇ ਉਹ ਕਿਹਾ ਕਵੇਗਾ ਵੀ ਮੈਂ ਹਾਥੀ ਲੈ ਕੇ ਹੀ ਹਟਣਾ ਏ ਜੇ ਮਾਤਾ ਜੀ ਹੰਕਾਰ ਕਰਕੇ ਉਹ ਸਾਡੇ ਨਾਲ ਵਧੀਕੀ ਕਰੇਗਾ ਤਾਂ ਇਹ ਫਿਰ ਤੁਹਾਨੂੰ ਮੈਂ ਦੱਸਦਾ ਵੀ ਪਿੱਛੇ ਅਸੀਂ ਵੀ ਨਹੀਂ ਹਟਣਾ ਮੈਂ ਜੰਗ ਦਾ ਯੁੱਧ ਦਾ ਅਖਾੜਾ ਮੰਡਾਂਗਾ ਪਾਪ ਕੇ ਜੰਗ ਦੇ ਮੈਦਾਨ ਦੇ ਵਿੱਚ ਸਿੱਧਾ ਹੋ ਕੇ ਪਵਾਂਗਾ ਭੀਮ ਚੰਦ ਨੂੰ ਕਿਸੇ ਪ੍ਰਕਾਰ ਵੀ ਭੀਮ ਚੰਦ ਦਾ ਇਹਨਾਂ ਪਹਾੜੀ ਰਾਜਿਆਂ ਦਾ ਮੈਂ ਡਰ ਧਾਰ ਕੇ ਦਬਕਦਾ ਨਹੀਂ। ਗੁਰੂ ਕਲਗੀਧਰ ਮਹਾਰਾਜ ਕਹਿੰਦੇ ਇਹਨਾਂ ਪਹਾੜੀਆਂ ਦਾ ਡਰ ਲੈ ਕੇ ਅਸੀਂ ਦਬਕਾਂਗੇ ਨਹੀਂ ਅਸੀਂ ਇਹਨਾਂ ਦੇ ਅੱਗੇ ਝੁਕਾਂਗੇ ਨਹੀਂ ਕਿਤੇ ਕਿਸੇ ਵੀ ਤਰ੍ਹਾਂ ਇਹਨਾਂ ਪਹਾੜੀਆਂ ਅੱਗੇ ਨਿਵਾਂਗੇ ਨਹੀਂ। ਇਹ ਮੂਰਖ ਮਾਤਾ ਜੀ ਆਪਣੇ ਦਿਲ ਦੇ ਵਿੱਚ ਆਪਣੇ ਰਾਜ ਭਾਗ ਦਾ ਆਪਣੀਆਂ ਫੌਜਾਂ ਦਾ ਆਪਣੀਆਂ ਸਰਕਾਰਾਂ ਦਾ ਹੰਕਾਰ ਮਾਣ ਕਰਦੇ ਹਨ ਵੀ ਸਾਡਾ ਰਾਜ ਪਰ ਇਹਨਾਂ ਪਹਾੜੀ ਰਾਜਿਆਂ ਦਾ ਇਹੀ ਹੰਕਾਰ ਮੈਂ ਤੋੜਾਂਗਾ ਇਹਨਾਂ ਦਾ ਹੰਕਾਰ ਦੂਰ ਕਰਾਂਗਾ ਜੰਗ ਵਿੱਚ ਜਥਾ ਮਸਤ ਗਜ ਤਰ ਬੜ ਡਾਰਾ। ਮਾਤਾ ਜੀ ਜਿਵੇਂ ਕੋਈ ਮਸਤਾ ਹਾਥੀ ਦੇ ਵੱਡੇ ਦਰਖਤ ਨੂੰ ਵੀ ਜੜੋਂ ਪੁੱਟ ਦਿੰਦਾ ਹੈ ਨਾ ਇੱਦਾਂ ਇਹਨਾਂ ਦਾ ਹੰਕਾਰ ਮੈਂ ਨਾਸ਼ ਕਰਾਂਗਾ।
हाँ जिवें कहिंदे भी जिहड़ा गिद्दड़ है उहदी की शक्ति हुंदी है, गिद्दड़ दी की पाया है भी उह शेर नूं डरा सके। ਕਹਿੰਦੇ ਹੋਵੇ ਗਿੱਦੜ ਅਤੇ ਬੱਬਰ ਸ਼ੇਰ ਦੇ ਸਾਹਮਣੇ ਅੱਖਾਂ ਕੱਢ ਕੇ ਵਿਖਾ ਕੇ ਅਤੇ ਉਹਨੂੰ ਡਰਾਉਣਾ ਚਾਹੇ, ਕਿਵੇਂ ਕਹਿੰਦੇ ਵੀ ਸ਼ੇਰ ਨੂੰ ਗਿੱਦੜ ਡਰਾ ਸਕਦਾ ਹੈ। ਇਸੇ ਤਰ੍ਹਾਂ ਮਾਤਾ ਜੀ ਇਹ ਪਹਾੜੀ ਰਾਜੇ ਜਿਹੜੇ ਨੇ ਇਹ ਗਿੱਦੜ ਹਨ ਅਤੇ ਗੁਰੂ ਨਾਨਕ ਸਾਹਿਬ ਦੇ ਦਰ ਘਰ ਨੂੰ ਝੁਕਾਉਣਾ ਡਰਾਉਣਾ ਚਾਹੁੰਦੇ ਨੇ, ਕਿਸੇ ਤਰ੍ਹਾਂ ਵੀ ਸਾਨੂੰ ਇਹ ਡਰਾ ਨਹੀਂ ਸਕਦੇ। ਬਾਕੀ ਤੁਸੀਂ ਇਹਨਾਂ ਮਸੰਦਾਂ ਦੀਆਂ ਗੱਲਾਂ ਵਿੱਚ ਨਾ ਆਓ, ਇਹ ਜਿੰਨੇ ਵੀ ਮਸੰਦ ਨੇ ਤਾਂ ਗੁਰੂ ਘਰ ਦੀ ਗੋਲਕ 'ਚੋਂ ਪੈਸੇ ਕੱਢ ਕੱਢ ਕੇ ਹੇਰਾ ਫੇਰੀ ਕਰਕੇ ਬੜੇ ਧਨਵਾਨ ਬਣੇ ਹਨ। ਪੂਜਾ ਦਾ ਧਾਨ ਖਾ ਖਾ ਕੇ ਵਧੇ ਨੇ, ਵੱਡੀਆਂ ਵੱਡੀਆਂ ਇਹਨਾਂ ਦੀਆਂ ਗੋਗੜਾਂ ਹੋਈਆਂ ਪਈਆਂ, ਮੱਤ ਮਾਰੀ ਹੈ ਇਹਨਾਂ ਮਸੰਦਾਂ ਦੀ ਤਾਂ। ਅਤੇ ਮਾਤਾ ਜੀ ਇਹ ਚਿੱਤ ਕਰਕੇ ਕਾਇਰ ਹਨ, ਜਿਵੇਂ ਜੰਗਲ ਦੇ ਹਿਰਣ ਹੁੰਦੇ ਨੇ ਨਾ, ਇਸੇ ਤਰ੍ਹਾਂ ਇਹ ਕਾਇਰ ਨੇ, ਮਸੰਦ ਡਰਪੋਕ ਹਨ। ਇਹਨਾਂ ਦੇ ਅੰਦਰ ਬਿਲਕੁਲ ਧੀਰਜ ਨਹੀਂ ਹੈ। ਹਰਨਾ ਧੀਰਜ ਮਤ ਕੋ ਵਰਣਾ, ਕਹਿੰਦੇ ਵੀ ਆਪ ਤਾਂ ਇਹ ਧੀਰਜ ਨੂੰ ਹਰ ਲੈਣ ਵਾਲੀ ਮਤ ਦਾ ਹੀ ਵਰਣ ਕਰਦੇ ਨੇ, ਨਾ ਇਹਨਾਂ ਦੇ ਅੰਦਰ ਧੀਰਜ ਹੈ ਅਤੇ ਦੂਸਰਿਆਂ ਨੂੰ ਵੀ ਆਪਣੀਆਂ ਗੱਲਾਂ ਕਹਿ ਕਹਿ ਕੇ ਅਤੇ ਉਹਨਾਂ ਦੀ ਧੀਰਜ ਵੀ ਨਾਸ਼ ਕਰ ਦਿੰਦੇ ਹਨ। ਮਾਤਾ ਜੀ ਇਹੋ ਜਿਹੜੇ ਮਸੰਦ ਨੇ ਇਹ ਸਲਾਹ ਕਰਨ ਦੇ ਜਾਂ ਸਲਾਹ ਦੇਣ ਦੇ ਅਧਿਕਾਰੀ ਯੋਗ ਨਹੀਂ ਹੈ। ਸਲਾਹ ਵੀ ਤਾਂ ਉਹੀ ਦੇਵੇ ਨਾ ਜਿਹੜਾ ਯੋਗ ਹੈ। ਇਹਦਾ ਮਸੰਦ ਇਹਨਾਂ ਦੀ ਤਾਂ ਮੱਤ ਮਾਰੀ ਹੈ, ਗੁਰੂ ਘਰ ਦੇ ਮਾਇਆ ਦੇ ਧਾਮ 'ਤੇ ਪਾਲਣ ਵਾਲੇ ਸਾਨੂੰ ਕੀ ਸਲਾਹ ਦਿੰਦੇ ਨੇ। ਜਿਨ੍ਹਾਂ ਨੇ ਆਪਣੇ ਅੰਦਰੋਂ ਸੂਰਮਤਾ ਨੂੰ ਨਾਸ਼ ਕੀਤਾ ਹੈ, ਜਿਨ੍ਹਾਂ ਨੇ ਆਪਣੇ ਦਿਲ ਦੀ ਧੀਰਜ ਨਾਸ਼ ਕੀਤੀ ਹੈ, ਜਿਨ੍ਹਾਂ ਦੇ ਅੰਦਰ ਗੁਰੂ ਨਾਨਕ ਸਾਹਿਬ ਦੇ ਘਰ ਦਾ ਭਰੋਸਾ ਨਹੀਂ, ਸਿਦਕ ਨਹੀਂ ਹੈ, ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਮਹਾਰਾਜ ਕਹਿੰਦੇ ਮੈਂ ਕਲੀਬ ਨਹੀਂ ਬਣਾਂਗਾ, ਮੈਂ ਡਰਪੋਕ ਨਹੀਂ ਬਣਾਂਗਾ ਮਸੰਦਾਂ ਦੇ ਆਖੇ ਲੱਗ ਕੇ। ਬਸਨ ਕਹਾਂ ਹੋਏ ਰਿਪਤੇ ਨੀਵਾਂ, ਮਹਾਰਾਜ ਸਾਹਿਬ ਕਹਿੰਦੇ ਮਾਤਾ ਜੀ ਸਾਡਾ ਕੀ ਵਸਣਾ ਹੋਇਆ, ਸਾਡਾ ਕੀ ਜਿਉਣਾ ਹੋਇਆ ਜੇ ਰਾਜੇ ਅੱਗੇ ਝੁੱਕ ਕੇ ਹੀ ਜਿਉਣਾ ਹੈ। ਭੀਮ ਚੰਦ ਰਾਜੇ ਦੇ ਅੱਗੇ ਇਹਨਾਂ ਸਰਕਾਰਾਂ ਦੇ ਅੱਗੇ ਝੁੱਕ ਕੇ ਜਿਉਣਾ, ਇਹੋ ਜਿਹਾ ਜਿਉਣਾ ਕੀ ਹੈ, ਇਹੋ ਜਿਹਾ ਸੰਸਾਰ ਵਿੱਚ ਵਸਣਾ ਕੀ ਹੈ। ਅਸੀਂ ਕਿਸੇ ਦੇ ਅੱਗੇ ਝੁੱਕ ਕੇ ਨਹੀਂ ਰਹਾਂਗੇ, ਝੁੱਕ ਕੇ ਨਹੀਂ ਵਸਾਂਗੇ। ਹਾਂ ਇੰਨਾ ਜ਼ਰੂਰ ਹੈ ਵੀ ਮਾਤਾ ਜੀ ਤੁਸੀਂ ਸਾਨੂੰ ਕਹਿੰਦੇ ਰਹਿੰਦੇ ਹੋ ਨਾ ਵਾਰ ਵਾਰ, ਅਤੇ ਅੱਜ ਵੀ ਕਿਹਾ ਹੈ, ਤੁਹਾਡੇ ਕਹੇ ਮੁਤਾਬਕ ਇੰਨੀ ਗੱਲ ਅਸੀਂ ਜ਼ਰੂਰ ਮੰਨਦੇ ਅਤੇ ਤੁਹਾਨੂੰ ਇਸ ਗੱਲ ਦਾ ਵਾਅਦਾ ਕਰਦੇ ਇਕਰਾਰ ਕਰਦੇ ਹਾਂ। ਉਹ ਇਕਰਾਰ ਇਹ ਹੈ ਵੀ ਅਸੀਂ ਪਹਿਲਾਂ ਨਹੀਂ ਉਤਪਾਦ ਕਰਾਂਗੇ ਕਿਸੇ ਨਾਲ ਵੀ, ਕੋਈ ਪਹਾੜੀ ਹੋਵੇ ਕੋਈ ਮੁਗਲ ਹੋਵੇ, ਪਹਿਲਾਂ ਮਹਾਰਾਜ ਕਹਿੰਦੇ ਸਾਡੇ ਵੱਲੋਂ ਵਧੀਕੀ ਨਹੀਂ ਹੋਵੇਗੀ ਕਿਸੇ ਦੇ ਵੀ ਉੱਪਰ। ਪਰ ਇਹ ਵੀ ਗੱਲ ਨਾਲ ਹੈ ਮਾਤਾ ਜੀ, ਜੇ ਪਹਾੜੀਏ ਹੰਕਾਰ ਧਾਰਨ ਕਰਕੇ ਫੌਜਾਂ ਲੈ ਕੇ ਆਨੰਦਪੁਰ ਆਉਣਗੇ ਨਾ ਚੜ੍ਹਾਈ ਕਰਕੇ ਸਾਨੂੰ ਡਰਾਉਣ ਧਮਕਾਉਣ ਵਾਸਤੇ, ਜਿਵੇਂ ਕਿਵੇਂ ਵੀ ਜੇ ਵਿਗਾੜ ਕਰਨਾ ਚਾਹੁਣ, ਕੋਈ ਨੁਕਸਾਨ ਕਰਨਾ ਚਾਹੁਣਗੇ ਗੁਰੂ ਘਰ ਦਾ, ਫੇਰ ਨਹੀਂ ਮਾਤਾ ਜੀ ਸਾਡੇ ਕੋਲ ਟਲਿਆ ਜਾਣਾ, ਫੇਰ ਅਸੀਂ ਆਪਣੇ ਆਪ ਨੂੰ ਰੋਕ ਨਹੀਂ ਸਕਾਂਗੇ। ਮੋਹਰੋਂ ਕਰਕੇ ਬਿਨ ਹੰਕਾਰਾ, ਹੰਕਾਰ ਦੇ ਵਿੱਚ ਮਾਤਾ ਜੀ ਜਿਹੜਾ ਚੜ੍ਹ ਕੇ ਆਊਗਾ ਨਾ, ਉਹਨੂੰ ਹੰਕਾਰ ਤੋਂ ਹੀਣਾ ਕਰਕੇ ਵਾਪਸ ਮੋੜੂੰਗਾ। ਜਿਹੜੇ ਆਕੜ ਕੇ ਆਉਣਗੇ ਨੀਵੇਂ ਹੋ ਕੇ ਇੱਥੋਂ ਜਾਣਗੇ, ਡਰਦੇ ਭੱਜਣਗੇ। ਜਦੋਂ ਮਾਤਾ ਜੀ ਨੇ ਆਪਣੇ ਪੁੱਤਰ ਗੁਰੂ ਕਲਗੀਧਰ ਮਹਾਰਾਜ ਦੇ ਐਸੇ ਵੀਰ ਅਸੀਂ ਬਚਨ ਸੁਣੇ, ਮਾਤਾ ਜੀ ਜਿਹੜਾ ਚੜ੍ਹ ਕੇ ਆਊਗਾ ਝੁੱਕ ਕੇ ਡਰਦਾ ਭੱਜ ਕੇ ਪੂਛਾਂ ਦਬਾਉਂਦਾ ਨੱਸ ਜਾਊਗਾ, ਇੱਥੇ ਹੰਕਾਰ ਤੋੜਾਂਗਾ ਉਹਦਾ ਮੈਂ। ਜਥਾ ਯੋਗ ਜੋ ਸਹੀ ਗੱਲ ਸੀ ਮਹਾਰਾਜ ਨੇ ਉਹੀ ਕੀਤੀ, ਜਿਸ ਗੁਰੂ ਕਲਗੀਧਰ ਸਾਹਿਬ ਨੂੰ ਕਿਸੇ ਪਹਾੜੀਏ ਦਾ ਕਿਸੇ ਔਰੰਗੇ ਦਾ ਡਰ ਨਹੀਂ ਹੈ। ਪਰ ਫਿਰ ਵੀ ਮਾਤਾ ਉੱਠਦਿਆਂ ਉੱਠਦਿਆਂ ਇਹ ਗੱਲ ਕਹਿ ਕਰਕੇ ਗਈ ਹੈ, ਜਾਂਦਿਆਂ ਜਾਂਦਿਆਂ ਫਿਰ ਇੰਨਾ ਕੁ ਕਹਿ ਹੀ ਗਈ, ਕਹਿਣ ਲੱਗੀ ਹੇ ਪੁੱਤਰ ਹੇ ਗੁਰੂ ਜੀ ਬਾਕੀ ਤੁਸੀਂ ਸਿਆਣੇ ਹੋ, ਬਸ ਮੇਰੀ ਮਾਂ ਦੀ ਇੰਨੀ ਗੱਲ ਚੇਤੇ ਰੱਖੋ ਵੀ ਇਹ ਸਾਰੀ ਜਿਹੜੀ ਧਰਤੀ ਹੈ
ਭੀਮ ਚੰਦ ਦੀ ਹੋਈ ਆ ਜਿੱਥੇ ਆਪਾਂ ਰਹਿ ਰਹੇ ਹਾਂ ਉਹਦੀ ਕਹਿਲੂਰ ਰਿਆਸਤੀ ਆ। ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਸ਼ਾਂਤੀ ਦੇ ਨਾਲ ਇੱਥੇ ਵਸੋ ਅਤੇ ਸੁੱਖ ਪਾਵੋ, ਆਨੰਦ ਦੇ ਸਹਿਤ ਰਹੋ ਅਤੇ ਆਪਣੇ ਵੱਲੋਂ ਕੋਈ ਝਗੜਾ ਕਲਾ ਕਲੇਸ਼ ਤੁਸੀਂ ਨਾ ਹੀ ਉਠਾਓ, ਨਾ ਹੀ ਕੋਈ ਕਲੇ ਪਾਵੋ। ਇੱਦਾਂ ਕਹਿ ਕੇ ਅਤੇ ਮਾਤਾ ਜੀ ਤੁਰ ਨਹੀਂ ਲੱਗੇ ਅਤੇ ਦੀਵਾਨ ਆਨੰਦ ਚੰਦ ਵੀ ਬੈਠਾ ਸੀ, ਉਹਨੇ ਦੋਵੇਂ ਹੱਥ ਜੋੜ ਲਏ ਅਤੇ ਕਹਿਣ ਲੱਗਾ, ਮੂਰਖ ਮਨ ਮਹਿਮਾਨੀ। ਮਾਤਾ ਜੀ ਜਿਹੜਾ ਮੂਰਖ ਹੈ ਨਾ ਭੀਮ ਚੰਦ, ਮੂਰਖ ਮਨ, ਉਹਨੇ ਆਪਣੇ ਮਨ ਦੇ ਵਿੱਚ ਮਹਿਮਾ ਨਹਿਮਾਨੀ, ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਹਿਮਾ, ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਪ੍ਰਤਾਪ ਜਾਣਿਆ ਹੀ ਨਹੀਂ ਹੈ। ਅਤੇ ਬਾਕੀ ਇਹ ਜੋ ਹੰਕਾਰੀ ਪਰਬਤਪਤੀ ਹੈ, ਜੋ ਪਹਾੜੀ ਰਾਜਾ ਹੈ, ਮਾਨੀ ਪਰਬਤ ਪੱਤ ਕੇ ਕਹੇ, ਇਸ ਹੰਕਾਰੀ ਪਹਾੜੀ ਰਾਜੇ ਦੇ ਕਹਿਣ ਦੇ ਨਾਲ ਇਹਦੇ ਪਿੱਛੇ ਲੱਗ ਕੇ ਦੱਸੋ ਕਿਵੇਂ ਅਸੀਂ ਇਹ ਆਪਣਾ ਅਦਭੁਤ ਜਿਹੜਾ ਕੌਤਕ ਕਰਨ ਵਾਲਾ ਪ੍ਰਸਾਦੀ ਹਾਥੀ ਹੈ ਉਹਨੂੰ ਕਿਵੇਂ ਦੇਣਾ ਚਾਹੀਏ, ਦਿੱਤਾ ਨਹੀਂ ਜਾ ਸਕਦਾ ਉਹ ਹੰਕਾਰੀ ਨੂੰ। ਅੱਜ ਤਾਂ ਮਹਾਰਾਜ ਹੈ ਮਾਤਾ ਜੀ ਇਹਦੇ ਕਹਿਣ 'ਤੇ ਉਰਾਂ ਭੀਮ ਚੰਦ ਦੇ ਹਾਥੀ ਜੇ ਇਹਨੂੰ ਦੇ ਦੇਈਏ, ਕੱਲ੍ਹ ਨੂੰ ਫਿਰ ਕੁਝ ਹੋਰ ਮੰਗੇਗਾ ਵੀ ਮੈਨੂੰ ਆਹ ਵੀ ਵਸਤੂ ਦੇਣਾ ਕਰੋ, ਫਿਰ ਜੇ ਹੋਰ ਕੁਝ ਲਵੇਗਾ ਤਾਂ ਆਪਣੇ ਅੰਦਰ ਹੰਕਾਰ ਧਾਰਿਆ ਕਰੂ, ਵੇਖਿਆ ਮੇਰਾ ਪ੍ਰਤਾਪ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਮੈਨੂੰ ਚੀਜ਼ਾਂ ਵਸਤੂਆਂ ਭੇਟਾ ਕਰਦੇ ਨੇ। ਹਾਂ ਦੀਵਾਨ ਆਨੰਦ ਚੰਦ ਕਹਿ ਰਿਹਾ ਹੈ ਮਹਾਰਾਜ ਸਾਹਿਬ ਦੇ ਸਾਹਮਣੇ ਵੀ ਹੇ ਮਹਾਰਾਜ ਹੇ ਮਾਤਾ ਜੀ, ਇਹ ਤਾਂ ਭੂਏ ਚੜ੍ਹ ਜੂਗਾ ਭੀਮ ਚੰਦ, ਸਹੀਜੇ ਸਹੀਜੇ ਫਿਰ ਆਖੂਗਾ ਟੈਕਸ ਵੀ ਦਿਓ ਵੀ ਤੁਹਾਡੇ ਇੰਨੀ ਮਾਇਆ ਚੜ੍ਹਦੀ ਉਹ 'ਚੋਂ ਮੈਨੂੰ ਪੈਸੇ ਦਿਓ, ਅਤੇ ਕਿਆ ਕਰੇਗਾ ਵੀ ਤੁਸੀਂ ਸਾਡੇ ਦੇਸ਼ ਵਿੱਚ ਵੱਸਦੇ ਹੋ ਤੁਹਾਨੂੰ ਟੈਕਸ ਦੇਣਾ ਪਵੇਗਾ। ਇਸ ਕੋ ਦੈਬੋ ਨਾ ਹੈ ਨੇ ਆਛੇ, ਇਸ ਕਰਕੇ ਇਹ ਹਾਥੀ ਮੰਗਦਾ ਹੈ ਤਾਂ ਇਹਨੂੰ ਨਾ ਦੇਣਾ ਹੀ ਚੰਗਾ ਹੈ, ਵੀ ਜੋ ਵੀ ਮੰਗੇ ਜਿਵੇਂ ਮਹਾਰਾਜ ਤੁਸੀਂ ਨਾ ਕੀਤੀ ਹੈ ਇਹਨੂੰ ਨਾ ਹੀ ਚੰਗੀ ਹੈ ਪਹਾੜੀਏ ਨੂੰ, ਕਿਉਂਕਿ ਇਹ ਗੱਲ ਤੁਸੀਂ ਜਾਣ ਲਓ ਵੀ ਜੇ ਹਾਥੀ ਦੇ ਵੀ ਦਿੱਤਾ ਨਾ ਤਾਂ ਫਿਰ ਵੀ ਵਿਗਾੜ ਪੈ ਹੀ ਜਾਣਾ, ਕਲਾ ਕਲੇਸ਼ ਤਾਂ ਫਿਰ ਵੀ ਪੈ ਹੀ ਜਾਵੇਗੀ, ਜਿਸ ਕਰਕੇ ਮਹਾਰਾਜ ਬਿਲਕੁਲ ਇਹ ਠੀਕ ਹੀ ਕੀਤਾ ਆਪ ਜੀ ਨੇ ਜਿਹੜਾ ਪਹਿਲਾਂ ਹੀ ਇਹਨਾਂ ਨੂੰ ਹੋਟਾ ਰੋਕ ਦਿੱਤਾ, ਮਨ੍ਹਾ ਕਰ ਦਿੱਤਾ ਵੀ ਹਾਥੀ ਲੈ ਕੇ ਜਦੋਂ ਗਏ ਤਾਂ ਉਸ ਤੋਂ ਬਾਅਦ ਵੀ ਦੇਣਾ ਮਹਾਰਾਜ ਆਪਣੇ ਨਾਲ ਲੜਨਾ ਹੀ ਹੈ ਨਾ, ਅਤੇ ਚੰਗਾ ਹੀ ਕੀਤਾ ਹੈ ਵੀ ਜਿਹੜਾ ਪਹਿਲਾਂ ਹੀ ਰੋਕਿਆ ਹੈ, ਜਿਹੜਾ ਲੜਨਾ ਹੈ ਲੜ ਲੈਣ, ਵੇਖ ਲੈਣ ਜ਼ੋਰ ਆ ਕੇ। ਜਦੋਂ ਕਦੋਂ ਵੀ ਮਹਾਰਾਜ ਸਮਾਂ ਬਣੇਗਾ ਮਾਤਾ ਜੀ, ਜਿਸ ਭੀਮ ਚੰਦ ਨਾਲ ਸਾਂਝ ਦੀਆਂ ਤੁਸੀਂ ਗੱਲਾਂ ਕਰਦੇ ਹੋ, ਮੈਨੂੰ ਇੰਨੀ ਕੁ ਸਮਝ ਹੈ ਵੀ ਇੱਥੋਂ ਸਾਨੂੰ ਟੋਟਾ ਹੀ ਪਵੇਗਾ, ਇਹ ਕਿਸੇ ਨਾ ਕਿਸੇ ਵੇਲੇ ਤਾਂ ਸਾਡਾ ਨੁਕਸਾਨ ਕਰਨ ਦੀ ਇੱਛਾ ਰੱਖੇਗਾ ਹੀ, ਇਹਦੇ ਕੋਲ ਸਾਡਾ ਨੁਕਸਾਨ ਹੀ ਸਰੇਗਾ, ਘਾਟਾ ਹੀ ਹੋਵੇਗਾ। ਇਹ ਹੰਕਾਰ ਕਰਦੇ ਨੇ ਇੱਦਾਂ ਵੀ ਜਿਵੇਂ ਜਿਹੜਾ ਸੂਰਜ ਹੈ ਇਹਦਾ ਮਹਾਨ ਪ੍ਰਕਾਸ਼ ਹੋਵੇ, ਪਰ ਉਹਦੇ ਅੱਗੇ ਟਟਹਿਣਾ ਹੰਕਾਰ ਕਰਿਓ ਕੀ ਹੁੰਦਾ ਹੈ, ਗੁਰੂ ਨਾਨਕ ਦਾ ਕਰਦੇ ਇਵੇਂ ਹੈ ਜਿਵੇਂ ਸੂਰਜ ਦਾ ਪ੍ਰਕਾਸ਼ ਹੈ, ਅਤੇ ਟਟਹਿਣੇ ਦੀ ਨਹੀਂ ਆਈ ਪਹਾੜੀ ਰਾਜੇ ਹੰਕਾਰ ਕਰਕੇ ਕੀ ਵਿਗਾੜ ਲੈਣਗੇ। ਆ ਮਹਾਰਾਜ ਮਾਤਾ ਜੀ ਸਮੁੰਦਰ ਦਾ ਪਾਣੀ ਹੋਵੇ ਠਾਠਾਂ ਮਾਰਦਾ, ਉਹਦੇ ਲਾਗੇ ਇੱਕ ਪਾਣੀ ਦੀ ਬੂੰਦ ਜਾ ਕੇ ਹੰਕਾਰ ਕਰੇ ਵੀ ਮੈਂ ਤੇਥੋਂ ਵੱਡੀ ਹਾਂ, ਹਾਥੀ ਹੋਵੇ ਤਗੜਾ ਉਹਦੇ ਕੋਲ ਕੀੜੀ ਜਾ ਕੇ ਆਖੇ ਵੀ ਮੈਂ ਤੇਰੇ ਨਾਲ ਘੁਲੀ ਦੇ ਤੈਨੂੰ ਢਾ ਲਵਾਂਗੀ, ਕਿੱਡੀ ਮੂਰਖਤਾ ਦੀ ਬਾਤ ਹੈ ਜੇ ਕੋਈ ਕੀੜੀ ਹਾਥੀ ਨੂੰ ਢਾਉਣਾ ਚਾਹੇ। ਕਹਿੰਦੇ ਕਹਿੰਦੇ ਵੀ ਰੰਚਕ ਤੋਲਾ ਕੋ ਸੋਨਾ ਹੋਵੇ, ਕਿੱਥੇ ਸੋਨੇ ਦਾ ਪਹਾੜ ਹੋਵੇ, ਉਹ ਕੀ ਸਾਹਮਣਾ ਕਰ ਸਕਦਾ ਹੈ ਉਸ ਪਹਾੜ ਦਾ, ਕਹਿੰਦੇ ਕਿੱਥੇ ਕੋਈ ਮੱਛਰ ਹੈ ਅਤੇ ਕਿੱਥੇ ਕੋਈ ਬੱਬਰ ਸ਼ੇਰ ਦਲੇਰ ਹੈ, ਸ਼ੇਰ ਦੀ ਬਰਾਬਰੀ ਮੱਛਰ ਕੀ ਕਰ ਸਕਦਾ ਏ, ਕੀ ਕਰਦੇ ਹਾਂ, ਕਹਿ ਸਮਤਾ ਕਹਿ ਅਧਿਕ ਬੜਾਈ, ਕਹਿੰਦੇ ਵੀ ਇਹਨਾਂ ਵਿੱਚੋਂ ਕੋਈ ਬਰਾਬਰੀ ਕਰਨਾ ਚਾਹੇ ਜਿਵੇਂ ਪਾਣੀ ਦੀ ਬੂੰਦ
ਜਿਵੇਂ ਟਟਹਿਣਾ ਸੂਰਜ ਦੀ ਬਰਾਬਰੀ ਕਰਨਾ ਚਾਹੇ ਜਾਂ ਉਹ ਤੋਂ ਵਡਿਆਈ ਚਾਹੇ ਵੀ ਮੇਰੀ ਵਡਿਆਈ ਹੋਵੇ, ਜਾਂ ਪਾਣੀ ਦੀ ਜਿਹੜੀ ਬੂੰਦ ਹੈ ਉਹ ਸਮੁੰਦਰ ਦੀ ਬਰਾਬਰੀ ਕਰਨਾ ਚਾਹੇ ਜਾਂ ਆਖੇ ਵੀ ਮੇਰੀ ਵਡਿਆਈ ਸਮੁੰਦਰ ਤੋਂ ਵੱਧ ਹੋਵੇ ਵੀ ਮੈਂ ਵੱਡੀ ਹਾਂ, ਕੋਈ ਕੀੜੀ ਹਾਥੀ ਦੇ ਬਰਾਬਰ ਦੀ ਬਾਣੀ ਚਾਹੇ ਜਾਂ ਹਾਥੀ ਤੋਂ ਵੱਡਾ ਕਹਾਵੇ ਆਪਣੇ ਆਪ ਨੂੰ, ਜਾਂ ਕਹਿੰਦੇ ਵੀ ਥੋੜ੍ਹਾ ਜਿਹਾ ਸੋਨਾ ਹੋਵੇ, ਇੱਕ ਪਾਸੇ ਸੋਨੇ ਦਾ ਪਹਾੜ ਹੋਵੇ ਅਤੇ ਉਹ ਥੋੜ੍ਹਾ ਜਿਹਾ ਰੰਚਕ ਮਾਤਰ ਸੋਨਾ ਕਹੇ ਵੀ ਮੈਂ ਪਹਾੜ ਦੇ ਸੋਨੇ ਨਾਲੋਂ ਵੱਡਾ ਹੈ, ਜਾਂ ਉਹਦੀ ਬਰਾਬਰੀ ਕਰਨਾ ਚਾਹੇ, ਜਿਵੇਂ ਕੋਈ ਮੱਛਰ ਦਲੇਰ ਬੱਬਰ ਸ਼ੇਰ ਦੇ ਬਰਾਬਰ ਬਣਨਾ ਚਾਹੇ, ਜਾਂ ਚਾਹੇ ਵੀ ਮੇਰੀ ਵਡਿਆਈ ਬੱਬਰ ਸ਼ੇਰ ਤੋਂ ਵਧੀਕ ਹੈ। ਸਾਰੇ ਹੀ ਆਖਣਗੇ ਵੀ ਇਹ ਮੂਰਖ ਹੀ ਹੈ, ਜੇ ਕੋਈ ਸ਼ੇਰ ਦੇ ਸਾਹਮਣੇ ਮੱਛਰ ਆਖੂ ਨਾ ਵੀ ਮੈਂ ਤੋਂ ਵੱਡਾ ਏ ਜਾਂ ਮੈਂ ਇਹਦੇ ਬਰਾਬਰ ਦਾ। ਇੱਦਾਂ ਦੀਆਂ ਉਦਾਹਰਣਾਂ ਦੇ ਕੇ ਦੀਵਾਨ ਆਨੰਦ ਚੰਦ ਕਹਿੰਦੇ ਮਹਾਰਾਜ ਉਹਨੂੰ ਸਾਰੇ ਜਾਣਨਗੇ ਵੀ ਇਹ ਮੂਰਖ ਹੀ ਹੈ, ਬੇਸਮਝ ਹੈ। ਲੱਖ ਮਹਿਮਾ ਕੋ ਕਰੇ ਨਾ ਟਾਰੋ, ਮਹਾਰਾਜ ਇਹ ਭੀਮ ਚੰਦ ਐਸਾ ਮੂਰਖ ਹੈ ਵੀ ਮੱਛਰ ਦੀ ਨਹੀਂ ਆਈ, ਇਹਨੂੰ ਭਰਮ ਪੈ ਗਿਆ ਏ। ਇਹ ਗੁਰੂ ਨਾਨਕ ਸਾਹਿਬ ਦੇ ਘਰ ਦੀ ਮਹਿਮਾ ਜਾਣ ਕਰਕੇ ਅਤੇ ਜੰਗ ਵੱਲੋਂ ਹੰਕਾਰ ਵੱਲੋਂ ਟਾਲਾ ਨਹੀਂ ਕਰਦਾ। ਹੰਕਾਰ ਵਿੱਚ ਆ ਕੇ ਤੁਹਾਡੇ ਨਾਲ ਜੰਗ ਕਰਨਾ ਚਾਹੁੰਦਾ ਹੈ। ਅਤੇ ਦੀਵਾਨ ਆਨੰਦ ਚੰਦ ਕਹਿਣ ਲੱਗਾ ਹੈ ਸੱਚੇ ਪਾਤਸ਼ਾਹ ਜੇ ਇਹ ਚਾਹੁੰਦਾ ਹੀ ਹੈ ਨਾ ਤਾਂ ਇਸ ਤਰ੍ਹਾਂ ਦੇ ਇਹਨੂੰ ਫਿਰ ਅੱਗੋਂ ਸ਼ਸਤਰਾਂ ਦੇ ਮਾਰ ਅਸੀਂ ਮਾਰਾਂਗੇ, ਇਹੋ ਜਿਹੇ ਸ਼ਸਤਰਾਂ ਦਾ ਇਹਨੂੰ ਸਾਹਮਣਾ ਕਰਨਾ ਪਵੇਗਾ। ਇੱਕ ਤਾਂ ਮਹਾਰਾਜ ਇਹ ਹਾਰ ਕੇ ਜਾਊਗਾ ਭੀਮ ਚੰਦ, ਫਿਰ ਡਰਦਾ ਹੋਇਆ ਘਰੇ ਵੜ ਜੂਗਾ, ਜਾ ਕੇ ਲੁਕ ਕੇ ਬੈਠ ਜਾਵੇਗਾ। ਹੁਣ ਤਾਂ ਹੰਕਾਰ ਦੇ ਵਿੱਚ ਆ ਕਰਕੇ ਬਹੁਤ ਕਹਿੰਦੇ ਵੀ ਸੇਖੀਆਂ ਮਾਰਦਾ ਏ, ਜਦੋਂ ਜਬ ਦੇਖੇ ਗੋ ਰਣ ਮੈਂ ਹਾਥ, ਜਦੋਂ ਜੰਗ ਦੇ ਮੈਦਾਨ ਵਿੱਚ ਮਹਾਰਾਜ ਨੇ ਤੁਹਾਡੇ ਸੂਰਮਿਆਂ ਦੇ ਹੱਥ ਵੇਖੇ, ਜਦੋਂ ਇਹਨੇ ਆਪਣੇ ਸੂਰਮੇ ਵੇਖੇ ਵੀ ਕਿਵੇਂ ਕਟਾ ਵਧੀ ਕਰਕੇ ਧਰਤੀ ਦੇ ਢੇਰਾਂ ਦੇ ਢੇਰ ਲਾ ਦਿਆਂਗੇ, ਤਬ ਜਾਣੈ ਨਿਜਹਾਨ ਗੁਮਾਨੀ। ਮਹਾਰਾਜ ਉਦੋਂ ਇਹ ਜਿਹੜਾ ਗੁਮਾਨੀ ਹੈ ਨਾ, ਉਦੋਂ ਇਹਦਾ ਹੰਕਾਰ ਨਾਸ ਹੋਵੇਗਾ। ਹਾਲਾਂ ਤਾਂ ਜੰਗ ਤੋਂ ਬਾਰ ਬਾਰ ਹੀ ਹੰਕਾਰ ਕਰਦਾ ਏ, ਜਦੋਂ ਇਹਦੀਆਂ ਫੌਜਾਂ ਦੇ ਮਾਰ ਕੇ ਲੋਥਾਂ ਦੇ ਢੇਰ ਲਾ ਦੇ ਫਿਰ ਇਹਨੂੰ ਸਮਝ ਆਵੇਗੀ, ਫਿਰ ਇਕੱਲਾ ਬਹਿ ਕੇ ਝੂਰਿਆ ਕਰੂਗਾ, ਪਛਤਾਪ ਕਰੂਗਾ ਵੀ ਮੈਂ ਗੁਰੂ ਕਲਗੀਧਰ ਮਹਾਰਾਜ ਦੀ ਮਹਿਮਾ ਹੀ ਨਹੀਂ ਜਾਣ ਸਕਿਆ। ਦੀਵਾਨ ਆਨੰਦ ਚੰਦ ਕਹਿੰਦਾ ਹੇ ਮਾਤਾ ਜੀ, ਹੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਕਈ ਬੰਦਿਆਂ ਦਾ ਮੈਂ ਵੇਖਿਆ ਕਹਿੰਦੇ ਸੁਭਾਅ ਇੱਦਾਂ ਦਾ ਹੁੰਦਾ, ਉਹਨਾਂ ਦੀਆਂ ਆਦਤਾਂ ਇੱਦਾਂ ਦੀਆਂ ਹੁੰਦੀਆਂ ਹਨ ਵੀ ਜਦੋਂ ਜਿੰਨਾ ਚਿਰ ਉਹਨਾਂ ਨੂੰ ਛਿੱਤਰ ਨਾ ਵੱਜਣ ਉਹਨਾਂ ਚਿਰ ਸਮਝ ਨਹੀਂ ਪੈਂਦੀ, ਉਹਨਾਂ ਚੋਂ ਹੀ ਭੀਮ ਚੰਦ ਹੈ। ਕਈ ਮਨੁੱਖਾਂ ਦਾ ਸੁਭਾਅ ਇਹ ਹੁੰਦਾ ਹੈ ਵੀ ਜਦੋਂ ਚੰਗੀ ਤਰ੍ਹਾਂ ਆਪਣੀ ਸੇਵਾ ਕਰਾ ਲੈਣ, ਜਦੋਂ ਛਿੱਤਰ ਵੱਜਦੇ ਨੇ ਫਿਰ ਬਾਅਦ 'ਚ ਸਮਝਦੇ ਨੇ, ਬਾਅਦ 'ਚ ਫਿਰ ਪਛਤਾਉਂਦੇ ਵੀ ਹਨ ਵੀ ਇੱਦਾਂ ਨਾ ਹੀ ਕਰਦਾ, ਅਤੇ ਮਾਰ ਖਾ ਕੇ ਸਮਝਣ ਵਾਲਿਆਂ ਵਿੱਚੋਂ ਹੀ ਪਹਾੜੀ ਹਨ। ਉਹਨਾਂ ਛਿੱਤਰ ਖਾ ਕੇ ਸਮਝਣ ਵਾਲਿਆਂ ਦੇ ਵਿੱਚੋਂ ਮਹਾਰਾਜ ਮੈਂ ਭੀਮ ਚੰਦ ਪਹਾੜੀ ਰਾਜੇ ਨੂੰ ਜਾਣ ਲਿਆ, ਮੈਨੂੰ ਸਮਝ ਆ ਗਈ ਹੈ ਵੀ ਇਹਦਾ ਇੱਕ ਰਾਂ ਸੋਧਾ ਲਾਉਣਾ ਪਊਗਾ, ਫਿਰ ਵੇਖਿਓ ਕਿੱਦਾਂ ਸਿੱਧਾ ਹੁੰਦਾ। ਰਾਜ ਭਾਗ ਦੇ ਨਸ਼ੇ ਕਰਕੇ ਨੇ ਗੁਰੂ ਨਾਨਕ ਸਾਹਿਬ ਦੇ ਘਰ ਦਾ ਪ੍ਰਭਾਵ ਨਹੀਂ ਜਾਣਿਆ ਮੰਨਿਆ। ਜਦੋਂ ਦੀਵਾਨ ਆਨੰਦ ਚੰਦ ਨੇ ਐਸੇ ਵੀਰ ਰਸੇ ਦਲੇਰੀ ਭਰੇ ਬਚਨ ਕਹੇ ਤਾਂ ਲਾਗੇ ਸੁਣ ਕੇ ਮਾਮਾ ਕਿਰਪਾਲ ਚੰਦ ਜੀ ਕਹਿਣ ਲੱਗੇ, ਕਹਿੰਦੇ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਆ ਦੀਵਾਨ ਆਨੰਦ ਚੰਦ ਤਾਂ ਬੜਾ ਵੱਡਾ ਸੂਰਮਾ ਵੇਖਿਆ, ਇਹ ਤਾਂ ਬੜਾ ਵੱਡਾ ਜਰਨੈਲ ਨਿਕਲਿਆ। ਵੇਖੋ ਮਹਾਰਾਜ, ਬਾਕੀ ਮਸੰਦ ਸਾਰੇ ਕਾਇਰ ਨੇ, ਹੈ ਤਾਂ ਇਹ ਆਨੰਦ ਚੰਦ ਵੀ ਮਸੰਦ ਸੀ, ਪਰ ਮਹਾਰਾਜ ਇਹ ਉਹਨਾਂ ਮਸੰਦਾਂ ਦੇ ਨਾਲੋਂ ਵੱਖਰਾ ਹੀ ਹੈ, ਇਹ ਨਿਰਾਲਾ ਹੀ ਸੂਰਮਾ ਹੈ। ਇਹ ਮਹਾਰਾਜ ਜੀ ਉਹ ਆਪ ਜੀ ਦੇ ਆਛੇ ਨੂੰ, ਤੁਹਾਡੇ ਸਿਧਾਂਤ ਨੂੰ, ਤੁਹਾਡੀ ਜੋ ਇੱਛਾ ਉਹਨੂੰ ਸਮਝਣ ਵਾਲਾ ਜਾਣਨ ਵਾਲਾ ਏ। ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੀਵਾਨ ਆਨੰਦ ਚੰਦ ਦੀ ਗੱਲ ਸੁਣ ਕੇ, ਕਿਰਪਾਲ ਚੰਦ ਕੋ ਸੁਣ ਕੇ ਮੁਸਕਰਾ ਉੱਠੇ।
महाराज कह लगे नंद चंद जी बिलकुल इदा ही है जिवें तुसीं कहा है भी भीम चंद नूं छित्तर खा के ही समझ आवेगी। हथियार को हाथ गहंता ते नाल महाराज कहन लगे कृपाल चंद जी बिलकुल नंद चंद बड़ा वड्डा सूरमा है क्योंकि हर समय अपने हत्थां च चंगे चंगे हथियार रखदा हर समय शस्त्र फड के रखदा वसा नहीं करदा शस्त्र दा हर रोज ही बहुत अभ्यास ही जंग दा करना चाहुंदा है भी जदो जंग पवे तो मैं अपने शस्त्र युद्ध विद्या दे उत्थे जोहर विखा सकां। सो इस प्रकार दे नाल गुरु कलगीधर महाराज साहिब सच्चे पातशाह दलेरी दे नाल वरत रहे हन मसंदा नूं अपना है भी खाण पीण दा कम रुक जाना है भी दुध गड़वे भर भर के पीने हैं गोगड़ा वधिया ने माया चों कुंडी लाने हैं भी जे जंग युद्ध होया तो सानू इतों भजना पऊगा तो फिर साडा खाण पीण दा औखा हो। वो माता नूं डराउंदे ने ताइयों वार वार जा के ते माता जी फिर उन्होंने कहे लग के महाराज नूं समझाया। साहब जी कहिंदे माता जी ये तुहाडे नाल वादा रहा भी असीं कदी भी कले शुरू नहीं करांगे पर जिहड़ा कले करूगा उन्हूं बख्शांगे भी नहीं फिर चढ़ाई करके जावांगे नहीं कदी किसी पहाड़ीए ते पर जे कोई आवेगा ते फिर कहिंदे उहदा हंकार तोड़ के भेजांगे। ऐसे वीर असीं जोधे मर्द बहादुर मर्द अगमड़ा वरियाम सूरमे गुरु गोबिंद सिंह महाराज साहब सच्चे पातशाह दा कायरां नूं भी मर्द बनाउण वाला इतिहास है जिन्हों कहिंदे आ सुणदे आ अनेकां भुलां गलतियां होईयां ने। सतगुरु महाराज ते गुरु की संगत सदा बख्शिंद बख्शनहार है बख्श लैणा। वाहे गुरु जी का खालसा वाहे गुरु जी की फतेह।